पहुँचा सकता। जिहड़ी सिख डे परेड आ जदों जून 1984 दे विच हिंदुस्तान दी सरकार वल्लों हमला करके फौजी हमला करके श्री हरिमंदर साहब ते हमला किया गया जिहदे विच अकाल तख्त साहब नूं ढह ढेरी किया गया। उस दुखी हिरदे दे नाल जिन्ना भी साडी सिख संगतां सन भावें उह पंजाब दे विच भावें उह बाहरले विदेशां दे विच उहनां दे हिरदिआं नूं वलूंदरिया गया ते असी एक अपने आप नूं महसूस किया कि सिख एक वक्री कौम। उहदा कारण इह आ कि जदों तुसीं किसे परिवार दे विच ही किसे जी दे एक परिवार दे मैंबर दे नाल ही डिस्क्रिमीनेशन करदे आ ते उह जी भी महसूस करदा कि मैनूं अपना परिवार दा इह अंग नहीं समझदे। उस टाइम इत्थे विदेश दी धरती दे उत्ते न्यूयॉर्क दे विच समूह ट्राई स्टेट दीआं संगतां ते अमरीका दे विचों जिन्ने भी गुरद्वारा प्रबंधक कमेटियां ते सिख पंथक जथेबंदियां ने बह के ये किया कि असी हिंदुस्तान का हिस्सा नहीं है क्योंकि सिखा दे नाल जिहड़ा वा वह बड़ा डिस्क्रिमीनेशन किया गया क्योंकि साढ़े धर्म के उत्ते अटैक किया गया। वो संबंध के एक मीटिंग हुई जिहदे विच यह फैसला किया गया कि सिख जिहड़े आ वह अपनी वक्री इत्थे अपनी शानो शौक दे नाल अपना वक्रा प्रदर्शन करना चाहुंदे आ जिहड़ी कि पहली सिख डे परेड 23 अप्रैल 1988 नूं कढ़ी गई सी। तो उस टाइम यह फैसला किया गया सी क्योंकि जदों पहला विसाखी हुंदी आ हर वारी परेड की जिहड़ी डेट आ वह ज़्यादा ना बदले जिहड़ा भी साढ़े को चौथा सैटरडे आएगा अप्रैल का तो उस दिन यह जिहड़ी ऑटोमैटिकली सिटी दे नाल मिलके तो यह परेड जिहड़ी कढ़ी गई। इहदे दो कारण सन। उस समय मौके का प्रधान जिहड़ा गुरद्वारा सिख सोसायटी ने इहदी अगवाई की सरदार जगजीत सिंह जी मांगट साहब जिन्होंने कि इहदी अगवाई करके समूह गुरद्वारा नूं नाल लिया। उहदा कारण यह सी कि असी इत्थे दसीए विदेशां दे विच बैठे कि सिख जिहड़ा वह एक वक्रा धर्म वह एक हिंदू धर्म नहीं है क्योंकि जदों हिंदुस्तान का कॉन्स्टिट्यूशन बनिया तो धारा 25 के अनुसार संविधान के अनुसार सानू हिंदू धर्म के विच मर्ज किया गया पर जदों असी है ही एक वक्री कौम आ संबंध के जिहड़ी सिख डे परेड आ जिहड़ी उदों तों शुरू हुई आ। इहदे दो कारण एक तां साडी विसाखी दी साडी इह धार्मिक ते रिलीजियस परेड आ दूसरा ये नाल ये भी दस दिया कि सिखा नू एक वक्रा सॉवरन ते आइडेंटी जिहड़ी आ उह सिखां दी वक्री आ क्योंकि न्यूयॉर्क दी जिहड़ा एक वर्ल्ड वा इहदे विच न्यूयॉर्क एक वर्ल्ड दी कैपिटल वा इत्थे कोई भी परेड जिहड़ी आ किसी कंट्री तो बिना नहीं कढ़ी जांदी सिर्फ एक जिहड़ी सिखां दी परेड वा जिहड़ी कि हिंदुस्तान जिहड़ी 15 अगस्त दी उहनां दी वक्री परेड वा इह साडे सिखां दी जिहड़ी अपनी एक वक्री परेड आ। बाकी सारियां जिहड़ियां परेडां वह नैशनल लैवल ते इंडिया लैवल ते कढ़ियां जांदियां ने। इस करके सानू बीइंग ए सिख सानू इह बहुत माण आ कि सानू इस कंट्री दे विच अपने सिखां नू पूरी अपनी प्रतिनिधता जिहड़ी आ पूरा हक अपनी परेड कढ़ण दा। बिल्कुल कांग जी बहुत वड्डा उदम है क्योंकि मैं कहांगी कि वड्डे वड्डे कॉन्सर्ट्स दे विच इन्ना इकट्ठ नहीं वेखण नू मिलदा जिन्ना कि साडी सिख डे परेड दे विच सानू इकट्ठ वेखण नू मिलदा। दूरों दूरों संगतां इत्थे पहुंचदियां ने। सो कांग जी लगातार सिख डे परेड दीआं तैयारियां चल रहीआं ने। सो हुण समां बहुत नेड़े आ गया है। सो किस तरह दीआं तैयारियां हजे इस वक्त भी चल रहीआं ने? ये जिहड़ियां साडे को जिहड़े सिटी दीआं लीगल रिक्वायरमेंटां जिन्ने परमिट ने वह सारे असी लै लए ने जी क्योंकि ये शुरू तो ही जदों कोई भी साल का 2014 वो 2031 दिसंबर 2013 तक परमिट अप्लाई करने पैंदे हुंदे आ वो सारे परमिट साडे कोल ने। इस वेले जिहड़ा जिहड़े फ्लोट ने जिहड़े कि साडे परेड दे विच जिहड़े मार्च करने ने उहनां दीआं तैयारियां चल रहीआं नाल दी नाल लोकां दे जिहड़े साडीआं संगतां दे जिहड़े सुझाअ जिहड़ियां कि कोई साडे को कई वारी कमियां पिछले दरमियान दे विच रहीआं ਉਹ ਕਿਸ ਤਰ੍ਹਾਂ ਦੂਰ ਕੀਤੀਆਂ ਜਾ ਸਕਦੀਆਂ। ਪਿਛਲੇ 26 ਵਰਿਆਂ ਤੋਂ ਜਿਹੜੀ ਸਿੱਖ ਦੇ ਪਰੇਡ ਕਰਵਾਈ ਜਾ ਰਹੀ ਹੈ ਤੇ 27 ਵਰਿਆਂ ਦੇ ਵਿੱਚ ਪਹੁੰਚ ਚੁੱਕੀ ਹੈ। ਸੋ ਇਸ ਸਾਲ ਸਾਨੂੰ ਕੀ ਵੱਖਰਾ ਵੇਖਣ ਨੂੰ ਮਿਲੇਗਾ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਸੀ ਸੁਧਾਰ ਦੀ? ਸੋ ਕੀ ਕੁਝ ਵੱਖਰਾ ਹੋਏਗਾ ਇਸ ਸਿੱਖ ਦੇ ਪਰੇਡ ਦੇ ਵਿੱਚ? ਇਹਦੇ ਵਿੱਚ ਪਹਿਲੀ ਗੱਲ ਤੇ ਆ ਕਿ ਜਿੱਦਾਂ ਪਹਿਲਾਂ ਸਾਡੇ ਕੋਲ ਜਿਹੜੇ ਪੋਰਟ ਆਫ ਸਪੇਨ ਜਿਹੜੇ ਡਿਸਪੋਜ਼ੇਬਲ ਬਾਥਰੂਮ ਹੁੰਦੇ ਆ ਜਿੱਥੇ ਉਹ ਅਸੈਂਬਲ ਹੁੰਦੀ ਸੀ ਪਰੇਡ ਉੱਥੇ ਨਹੀਂ ਸੀ ਹੁੰਦੇ। ਉਹ ਐਰ ਕਿ ਪਹਿਲੀ ਵਾਰੀ ਸਾਨੂੰ ਪਰਮਿਸ਼ਨ ਮਿਲੀ ਆ 37 ਦੇ ਕੋਰਨਰ ਤੇ ਤੇ 38 ਦੇ ਕੋਰਨਰ ਤੇ ਅਸੀਂ ਲਾਵਾਂਗੇ ਜਿੱਥੇ ਅਸੀਂ ਆਪਾਂ ਮੈਡੀਸਨ ਦੇ ਉੱਤੇ ਜਿੱਥੇ ਪਰੇਡ ਅਸੈਂਬਲ ਹੋਣੀ ਆ। ਉਹਦਾ ਕਾਰਨ ਇਹ ਆ ਕਿ ਜਿੰਨੀਆਂ ਸੰਗਤਾਂ ਆਉਂਦੀਆਂ ਸੀ ਉਹਨਾਂ ਨੂੰ ਉੱਥੇ ਜਦੋਂ ਬਾਥਰੂਮਾਂ ਦੀ ਬੜੀ ਪ੍ਰੋਬਲਮ ਹੁੰਦੀ ਸੀ ਕਿਸੇ ਰੈਸਟੋਰੈਂਟ 'ਚ ਜਾਣਾ ਜਾਂ ਕਿਸੇ ਦੇ ਕੋਈ ਜਾਂ ਦਫ਼ਤਰ 'ਚ ਜਾਣਾ ਤੇ ਇੱਕ ਤਾਂ ਇਹ ਕਨਵੀਨੈਂਸ ਹੋ ਗਈ। ਤੀਜਾ ਮੈਂ ਇਹ ਸਮਝਦਾ ਦੂਜਾ ਮੈਂ ਇਹ ਸਮਝਦਾ ਕਿ ਇਹ ਸਮੂਹ ਸਾਡੇ ਜਿਹੜੇ ਸਿੱਖ ਕੌਮ ਦੇ ਜਿੰਨੇ ਵੀ ਮੇਰੇ ਵੀਰ ਨੁਮਾਇੰਦੇ ਨੇ ਜਾਂ ਸਾਡੀਆਂ ਸੰਗਤਾਂ ਵਾਂ ਜਿਹੜੇ ਅਸੀਂ ਯਾਰ ਕਿ ਆਪਣੇ ਪੋਲੀਟੀਕਲ ਲੀਡਰਾਂ ਨੂੰ ਇੱਕਜੁੱਟ ਹੋ ਕੇ ਸਾਡੇ ਗੁਰੂ ਘਰਾਂ ਦੇ ਵਿੱਚੋਂ ਆਏ ਨੇ। ਸਿੱਖ ਸੋਸਾਇਟੀ ਇਸ ਚੀਜ਼ ਦੀ ਨੁਮਾਇੰਦਗੀ ਕਰਦੀ ਰਹੀ ਆ। ਜਿੰਨੇ ਵੀ ਸਾਡੇ ਇਲੈਕਟਡ ਅਫੀਸ਼ਲ ਨੇ ਮੈਂ ਸਮਝਦਾ ਕਿ ਡੈਮੋਕਰੇਟ ਦੇ ਨੇ
वो सारयां नूं इत्थों सफलता हासिल हुई आ ते सारयां ने गुरद्वारा साहब आके सिकल सैड़ी तो अपना आशीर्वाद लिया वा उन्हां ने अरकी अपनी शमूलियत करनी आ इस करके अरकी असीं समझदे आ कि असीं इस सिटी दा एक पार्ट आ बिल्कुल बिल्कुल ते जेकर सिक्योरिटी दी गल कीती जावे कांग जी NYPD दा किन्ना कु साथ रहिंदा क्योंकि इन्ना वड्डा इकट्ठ हुंदा सिख दे परेड दे दिन इहदे विच सानू किसे तरह की कोई प्रॉब्लम नहीं गी क्योंकि जिहड़ी NYPD है ना ये साढ़े नाल हर तरह के नाल पूरा सानू कोऑपरेशन करती आ जिन्हें भी असीं उन्हां को पुलिस अफसर मंगदे आ वो सानू लोड़ दे मुताबक उन्नी सिक्योरिटी जिहड़ी उह सानू प्रोवाइड करदे आ पर असीं कोशिश उत्थे ये करदे आ कि साढ़े जिन्हें भी गुरु घर ने जिन्हें साढ़े अपने ने असीं अपने जिहड़े वलंटियर ने वो अपने लाइए ता कि एक सिख डे परेड दे विच पुलिस डिपार्टमेंट की वर्दी वाले बहुत घट नज़र आउण वो सिर्फ जिते सीट स्ट्रीट क्रॉसिंग हुंदी आ उत्थे नज़र आउण कि असीं इन्हां नूं भी दसीए कि असीं एक डिसिपलिन दे विच जिहड़ा अपनी कौम नूं आप कर सकदे हां बिल्कुल बिल्कुल कुलदीप सिंह जी क्योंकि तुसी स्टेज की सांभ संभाल करते हो प्रोग्राम्स का सारा वेरवा तुसी डिसाइड करते हो गुरुद्वारा साहिब विच सो सिख डे परेड की जेकर गल की जाए तो कौन विशेष तौर पर पहुँच रहे हैं तो की रहेगा सारा दिन वेरवा वाहगुरु जी का खालसा वाहगुरु जी की फतेह फिर जी आपने जो सवाल किया बहुत वधिया जिस तरह के असी परेड के उचेचे तौर पर कवीशरी जथा वा साढ़े कीर्तनी जथे ने और कीर्तन करने वाले जथे ने असी वो स्पैशल तौर पर इस दिन ते सद्दे दे सद्दे आ जो कि परेड दे नाल नाल कीर्तन का भी प्रवाह चलता रहिंदा जो स्टेज हुंदी आ उत्थे जो ढाडी जथा रिहाड़ साहब स्पैशल तौर पर आए ने उस स्टेज पर अपना संगत नूं ढाडी वारा सरवण कराउणगे और इस दे नाल नाल जिस तरह के असी हर साल की तरह 3 साल तो मौका मिलिया दास नूं सारी कमेटी के संयोग नाल असी उत्थे जो स्टेज का पहला हुंदा सी कि बहुत रश पै जांदा सी कि 20 चढ़ गए 30 चढ़ गए जी उत्थे बहुत डिसिपलिन कोई नहीं सी रहिंदा असी वो आपस विच विचार वटांदरा करके ते तकरीबन 5 कमेटी चों जो कि मेरे नाल रहिंदे ने और जो साडी दूसरी कमेटी हुंदी आ जां बाहरों दूसरे गुरु घर ने दूसरे जथेबंदियां ने असी उन्हां नूं बहुत ही तरीके दे नाल जिस तरह कि असी किसी नूं भी सन्मानित करना स्टेज पर तो उन्हां नूं पहला ही सारा प्रोग्राम लीक लैंदे आ कि इहनां नूं आ जथेबंदी सन्मानित करूगी जो कि उस दे नाल उह वेखण विच भी बहुत चंगा लगदा ते जो साडी स्टेज आ उहते भी कोई रश नहीं हुंदा बाकी अपने प्रधान साहब ने दस ही दिता जो कि मेरे मन च बहुत ही खुशी की गल सी दसनी मैं चाहता सी कि एक सिर्फ मैनहट्टन शहर में सिखां नूं जो कि एक परेड कढ़न का अधिकार मिलिया नहीं तो बाकी कंट्रियां नूं ही इंटरनेशनल परेड कढ़न का अधिकार हुंदा यह बड़ी खुशी की गल है कांग जी जिस तरह सानूं दस रहे ने इस प्रोग्राम के बारे ये प्रोग्राम कढ़िया जा रहा जो करवाया जा रहा वह सिख संगत दे लई है लेकिन जिस तरह तुसी दस रहे सी कि इसका विशेष मकसद है पूरी दुनिया नूं दसना कि सिख कौन ने सो जो असी प्रोग्राम करते हैं जी फ्लोट्स होंगे ने या उत्थे कीर्तन होंदा साढ़े सिखां नूं तां जरूर समझ आता है लेकिन जब भी असी सिख दे परेड का हिस्सा बनते हाँ असी वेखते हाँ कि सिखां वल्लों तां शमूलियत की जाती है लेकिन क्योंकि न्यूयॉर्क सिटी एक ऐसी जगह है जिते हर रंग हर मजहब के लोग आके वसते हैं सो उत्थे जिहड़े लोग जिहड़े बाईपास आउंदे ने जिहड़े न्यूयॉर्क सिटी उदा ही घूमण आए होंदे ने या काम करदे ने उहनां नूं शायद साढ़े धर्म के बारे नहीं पता ਹੁੰਦਾ ਕਿ ਤੁਹਾਨੂੰ ਲੱਗਦਾ ਹੈ ਕਿ ਕੋਈ ਲਿਟਰੇਚਰ ਜਾਂ ਕੋਈ ਛੋਟੀ ਜਿਹੀ ਕਿਤਾਬ ਹੋਣੀ ਚਾਹੀਦੀ ਹੈ ਜਿਸ ਦੇ ਵਿੱਚ ਲਿਖਿਆ ਹੋਵੇ ਹੂ ਆਰ ਸਿੱਖਸ ਜਾਂ ਸਮਝਾਇਆ ਜਾਵੇ ਸਾਡੇ ਕਲਚਰ ਦੇ ਬਾਰੇ ਸਾਡੇ ਸਿੱਖੀ ਦੇ ਬਾਰੇ ਕਿ ਇਹੋ ਜਿਹਾ ਉਪਰਾਲਾ ਕੀਤਾ ਜਾ ਰਿਹਾ ਹੈ ਉਹਦੇ 'ਚ ਇਹ ਆ ਜੀ 2-3 ਤਰ੍ਹਾਂ ਦੀਆਂ ਸਾਡੇ ਕੋਲ ਬੁੱਕਾਂ ਜੀ ਇੱਕ ਤਾਂ ਛੋਟੀ ਬੁੱਕਲੈਟ ਆ ਜਿਹਦੇ ਵਿੱਚ ਸਿੱਖਾਂ ਦਾ ਪੂਰਾ ਇਤਿਹਾਸ ਆ ਜੀ ਵੀ ਸਿੱਖ ਕਦੋਂ ਸਾਡਾ ਰਿਲੀਜੀਅਸ ਕਦੋਂ ਬੋਰਨ ਹੋਇਆ ਕੌਣ ਸਾਡੇ ਗੁਰੂ ਹੋਏ ਨੇ ਸਾਡਾ ਲਿਵਿੰਗ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਆ ਜੀ ਉਹ ਦੂਸਰਾ ਸਾਡੇ ਕੋਲ ਜਿਹੜੇ ਕਈ ਬੰਦੇ ਜਿਹੜੇ ਜਾਂ ਗੋਰੇ ਨੇ ਜਾਂ ਸਾਡੇ ਜਿਹੜੇ ਦੂਸਰੇ ਧਰਮਾਂ ਦੇ ਨੇ ਉਹਨਾਂ ਨੂੰ ਕੁਇਕ ਪੜ੍ਹਨਾ ਹੁੰਦਾ ਉਹਨਾਂ ਨੂੰ ਅਸੀਂ ਇੱਕ ਹੀ ਪੇਜ ਦਾ ਜਿੱਦਾਂ ਆਹ ਪੇਜ ਨੇ ਇਹੋ ਜਿਹੇ ਪੇਜ ਇਹਦੇ ਦੋਵਾਂ ਪਾਸੇ ਜਿਹੜਾ ਪ੍ਰਿੰਟ ਕਰਕੇ ਅਸੀਂ ਉਹਨਾਂ ਨੂੰ ਇੰਗਲਿਸ਼ ਦੇ ਵਿੱਚ ਮਤਲਬ ਕਿ ਇਸ ਸਾਲ ਤਾਂ ਇੰਗਲਿਸ਼ ਦੇ ਵਿੱਚ ਅਤੇ ਪੰਜਾਬੀ ਇੰਗਲਿਸ਼ ਦੇ ਵਿੱਚ ਹੀ ਆ ਪਰ ਅਸੀਂ ਅੱਗੇ ਤੋਂ ਇਹ ਸੋਚਦੇ ਹਾਂ ਵੀ ਇਹਨੂੰ ਸਪੈਨਿਸ਼ ਦੇ ਵਿੱਚ
ਤੇ ਹੋਰ ਮਤਲਬ ਕਿ ਲੈਂਗੁਏਜ ਵਿੱਚ ਵੀ ਜਾਂ ਮਤਲਬ ਕਿ ਹੋਰ ਲੈਂਗੁਏਜ ਦੇ ਵਿੱਚ ਵੀ ਇਹਨੂੰ ਟ੍ਰਾਂਸਲੇਟ ਕੀਤਾ ਜਾਵੇ ਤੇ ਤਾਂ ਕਿ ਅਸੀਂ ਆਪਣਾ ਵੱਧ ਤੋਂ ਵੱਧ ਜਿਹੜਾ ਇਹ ਮਤਲਬ ਕਿ ਦੱਸ ਸਕੀਏ ਵੀ ਸਿੱਖ ਕਿਹੜੇ ਕੌਣ ਨੇ ਇਹ ਦੂਜੇ ਧਰਮਾਂ ਵਾਲਿਆਂ ਨੂੰ ਵੀ ਮਤਲਬ ਕਿ ਮੋਸਟਲੀ ਆਮ ਤੌਰ ਤੇ ਜਦੋਂ ਲਿਟਰੇਚਰ ਵੰਡਿਆ ਜਾਂਦਾ ਨਾ ਤੇ ਹਰ ਇੱਕ ਬੱਚਾ ਜਿਹੜਾ ਉਹਨੂੰ ਪੜ੍ਹਨ ਦੀ ਕੋਸ਼ਿਸ਼ ਕਰਦਾ ਪਰ ਮੈਂ ਇਹ ਸਮਝਦਾ ਕਿ ਸਾਡੀ ਮੇਰੀ ਗੁਰਦੁਆਰਾ ਸਿੱਖਲ ਸੁਸਾਇਟੀ ਦੀ ਸਮੂਹ ਜਿਹੜੀ ਟੀਮ ਆ ਪ੍ਰਬੰਧਕ ਕਮੇਟੀ ਆ ਇਹਦੇ ਸਹਿਯੋਗ ਦੇ ਨਾਲ ਅਸੀਂ ਇਸ ਚੀਜ਼ ਨੂੰ ਐਜੂਕੇਸ਼ਨ ਬੋਰਡ ਦੇ ਵਿੱਚ ਵੀ ਪਹੁੰਚਾਇਆ ਕਿਉਂਕਿ ਸਿੱਖ ਧਰਮ ਦੇ ਜਦੋਂ ਬਾਕੀ ਧਰਮਾਂ ਨੂੰ ਪੜ੍ਹਦੇ ਆ ਨਾ ਤੇ ਸਿੱਖ ਧਰਮ ਜਿਹੜਾ ਹੋਣਾ ਚਾਹੀਦਾ ਜੇ ਤੁਸੀਂ ਹੁਣ ਪਬਲਿਕ ਸਕੂਲਾਂ ਦਾ 6ਵੀਂ ਕਲਾਸ ਦਾ ਹਿਸਟਰੀ ਦਾ ਚੈਪਟਰ ਪੜ੍ਹੋਗੇ ਕਿ ਨਹੀਂ ਤੇ ਉਹ 'ਚ ਤੁਹਾਨੂੰ ਸਿੱਖ ਇਤਿਹਾਸ ਜਿਹੜਾ ਵਾ ਉਹ ਮਿਲੇਗਾ ਕਿ ਸਿੱਖ ਇਤਿਹਾਸ ਹੈ ਕੀ ਆ ਬਿਲਕੁਲ ਇਸ ਕਰਕੇ ਅਸੀਂ ਵੱਧ ਤੋਂ ਵੱਧ ਇਹਨੂੰ ਆਪਣੇ ਧਰਮ ਨੂੰ ਜਿਹੜਾ ਪ੍ਰਮੋਟ ਜਿਹੜਾ ਉਹ ਕਰਦੇ ਆ ਪਰੇਡ ਦੇ ਉੱਤੇ ਰਾਈਟ ਰਾਈਟ ਹਰਬੰਸ ਸਿੰਘ ਜੀ ਕਿਉਂਕਿ ਤੁਸੀਂ ਕੋਆਰਡੀਨੇਟਰ ਹੋ ਸਪੋਰਟਸ ਵਿੰਗ ਦੇ ਸੋ ਕਾਫੀ ਨੌਜਵਾਨਾਂ ਦੇ ਨਾਲ ਤੁਸੀਂ ਰੋਜ਼ ਮਿਲਦੇ ਹੋਵੋਗੇ ਉਹਨਾਂ ਦੇ ਨਾਲ ਪਲਾਨ ਕਰਦੇ ਹੋਵੋਗੇ ਚੀਜ਼ਾਂ ਨੂੰ ਸੋ ਸਿੱਖ ਡੇ ਪਰੇਡ ਦੇ ਵਿੱਚ ਨੌਜਵਾਨ ਪੀੜ੍ਹੀ ਜਿਹੜੇ ਉੱਥੇ ਸ਼ਾਮਿਲ ਹੋਣਗੇ ਜਾਂ ਕਿਸ ਤਰੀਕੇ ਦੇ ਪ੍ਰੋਗਰਾਮਸ ਉਹਨਾਂ ਲਈ ਉਲੀਕੇ ਜਾ ਰਹੇ ਨੇ ਤਾਂ ਜੋ ਆ ਕੇ ਹਿੱਸਾ ਲੈ ਸਕਣ ਅਤੇ ਸਿੱਖ ਡੇ ਪਰੇਡ ਦੇ ਵਿੱਚ ਸ਼ਾਮਿਲ ਹੋ ਸਕਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਗਿੱਟ ਪੰਜਾਬੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਵਿਸਾਖੀ ਜਿਹੜੀ ਸਾਡੀ ਨਗਰ ਕੀਰਤਨ ਹੀ ਕੱਢ ਰਹੇ ਹਾਂ ਉਹਦੇ ਬਾਰੇ ਪ੍ਰੋਗਰਾਮ ਬਾਰੇ ਸਾਨੂੰ ਦੱਸਣ ਦਾ ਸੰਗਤ ਦੇ ਨਾਲ ਮੌਕਾ ਦਿੱਤਾ ਦੇਖੋ ਜੀ ਜਿਹੜੇ ਨੌਜਵਾਨ ਆ ਅਸੀਂ ਜਦੋਂ ਦੇ ਮਤਲਬ 20-25-30 ਸਾਲ ਤੋਂ ਇਸ ਕਮੇਟੀ ਦੇ ਨਾਲ ਸਿੱਖ ਕਲਚਰ ਸੁਸਾਇਟੀ ਨਾਲ ਜੁੜੇ ਹਾਂ ਉਦੋਂ ਤੋਂ ਹੀ ਅਸੀਂ ਜਿਹੜੇ ਛੋਟੇ ਬੱਚੇ ਆ ਤਕਰੀਬਨ 10 ਸਾਲ ਤੋਂ ਲੈ ਕੇ 5 ਸਾਲ ਤੋਂ ਲੈ ਕੇ 20-22 ਸਾਲ ਤੱਕ ਉਹਨਾਂ ਦੀਆਂ ਕਲਾਸਾਂ ਗੁਰੂ ਘਰ ਵਿੱਚ ਅਸੀਂ ਲਾਉਂਦੇ ਆਏ ਹਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਅਸੀਂ ਮਤਲਬ ਜ਼ਰੂਰੀ ਆ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਕਿ ਉਹਨਾਂ ਦੀ ਜਿਹੜੀ ਮੁੱਢਲੀ ਜਿਹੜੀ ਐਜੂਕੇਸ਼ਨ ਆ ਉਹ ਸਿੱਖ ਧਰਮ ਦੇ ਨਾਲ ਜੁੜੀ ਰਹੇ ਤਾਂ ਕਿ ਜਿਹੜੇ ਉਹ ਬੱਚੇ ਵੱਡੇ ਹੋ ਕੇ ਬੱਚੇ ਕਦੀ ਵੀ ਸਾਡੇ ਧਰਮ ਨੂੰ ਨਾ ਭੁੱਲਣ ਅਸੀਂ ਉਹਦੇ ਵਿੱਚ ਜਿੱਦਾਂ ਖੇਡਾਂ ਵੀ ਕਰਾਉਂਦੇ ਹਾਂ ਇਸ ਵਾਰੀ ਅਸੀਂ ਸਭ ਤੋਂ ਪਹਿਲਾਂ ਕਬੱਡੀ ਦੇ ਟੂਰਨਾਮੈਂਟ ਪਿਛਲੀ ਵਾਰੀ ਕਰਾਏ ਸੀ ਨਾਲ ਰੇਸਾਂ ਵੀ ਕਰਾਈਆਂ ਸੀ ਬੀਬੀਆਂ ਨੇ ਭੈਣਾਂ ਨੇ ਵੀ ਰੇਸ ਕੀਤੀ ਉਸ ਦੇ ਨਾਲ ਨਾਲ ਐਤਕੀ ਮਤਲਬ ਸਭ ਤੋਂ ਵੱਡਾ ਜਿਸ ਦਿਨ 26 ਨੂੰ ਅਸੀਂ ਸਿੱਖ ਡੇ ਪਰੇਡ ਕੱਢ ਰਹੇ ਹਾਂ ਨੈਕਸਟ ਡੇ ਇੱਥੇ ਅਸੀਂ ਰੇਸਾਂ ਵੀ ਕਰਾ ਰਹੇ ਹਾਂ 5 ਮੀਲ ਦੀ ਜਿਹੜੀ ਰੇਸ ਆ ਮੈਰਾਥਨ ਜਿਹੜੀ ਕਰਾਉਣੀ ਆ ਅਸੀਂ ਇਹ ਸਾਰੀ ਕਮੇਟੀ ਮਤਲਬ ਰਲ ਮਿਲ ਕੇ ਕਰ ਰਹੀ ਆ ਬਾਕੀ ਮਨਹਾਟਨ ਦੇ ਵਿੱਚ ਇਹ ਜਿਹੜੇ ਸਿੱਖ ਬੱਚੇ ਆ ਸਾਡੇ ਯੰਗ ਬੱਚੇ ਆ ਇਹ ਬਹੁਤ ਜ਼ਿਆਦਾ ਉੱਥੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਆ ਜਿਸ ਤਰ੍ਹਾਂ ਕਿ ਕਲੀਨਿੰਗ ਦਾ ਕੰਮ ਜਿਹੜਾ ਪਰੇਡ ਤੋਂ ਬਾਅਦ ਆ ਉਹ ਵੀ ਸਾਰੇ ਸਿੱਖ ਜਿਹੜੇ ਯੰਗ ਬੱਚੇ ਆ ਉਹੀ ਕਰਦੇ ਆ ਨਾਲ ਉੱਥੇ ਜਿਹੜਾ ਸਾਡੇ ਧਰਮ ਦਾ ਪ੍ਰਚਾਰ ਕਰਨ ਵਾਸਤੇ ਇੰਗਲਿਸ਼ ਦੇ ਵਿੱਚ ਜਿਸ ਤਰ੍ਹਾਂ ਪੇਪਰ ਵੰਡਣ ਦਾ ਉਹ ਵੀ ਇਹ ਕੰਮ ਕਰਦੇ ਆ ਰਾਹ ਦੇ ਵਿੱਚ ਮਤਲਬ ਆਪਣੇ ਸਿੰਘਾਂ ਨੂੰ ਤੋਰਨ ਵਾਸਤੇ ਸਿੰਘਾਂ ਸਿੰਘਣੀਆਂ ਨੂੰ ਰਸਤਿਆਂ ਤੋਂ ਜਿਹੜੇ ਸਾਈਡ ਵਾਕ 'ਤੇ ਤੁਰਦੇ ਉਹਨਾਂ ਦਾ ਇਹ ਵੀ ਕੰਮ ਕਰਦੇ ਆ ਵੀ ਤੁਸੀਂ ਵਿਚਾਲੇ ਪਰੇਡ ਦੇ ਹੋ ਕੇ ਤੁਰਿਓ ਤਾਂ ਕਿ ਇੱਕ ਪ੍ਰੋਸੀਜਰ ਵਧੀਆ ਵਲੰਟੀਅਰ ਉਹ ਪੂਰੀ ਤਰੀਕੇ ਨਾਲ ਹੈਲਪ ਕਰਦੇ ਨੇ ਸਾਡੇ ਕੋਲ ਬਹੁਤ ਜ਼ਿਆਦਾ ਇਸ ਵੇਲੇ ਜਿਹੜੇ ਯੰਗ ਵਲੰਟੀਅਰ ਆ ਇਸ ਵੇਲੇ ਸਾਡੇ ਬੱਚੇ ਜਿਹੜੇ ਆ ਉਹ ਬਹੁਤ ਹੀ ਜ਼ਿਆਦਾ ਇਸ ਪਰੇਡ ਦੇ ਵਿੱਚ ਮਤਲਬ ਕੰਮ ਕਰਨਗੇ ਇਸ ਦੇ ਨਾਲ ਨਾਲ ਐਤਕੀ ਜਿਹੜੇ ਸਾਡੀ ਪਰੇਡ ਦੇ ਵਿੱਚ ਜਿਸ ਤਰ੍ਹਾਂ ਪੋਲੀਟੀਕਲ ਲੀਡਰ ਆ ਇੱਕ ਕੌਂਸਲਮੈਨ ਅਸੈਂਬਲੀਮੈਨ ਕਾਂਗਰਸਮੈਨ ਇੱਥੋਂ ਤੱਕ ਕਿ ਐਤਕੀ ਸਾਡੀ ਜਿਹੜੀ ਸਿੱਖਲ ਸੁਸਾਇਟੀ ਪਰੇਡ ਸਾਰੀ ਕਮੇਟੀ ਨੇ ਰਲ ਕੇ ਮੇਅਰ ਦੇ ਨਾਲ ਵੀ ਅਪਰੋਚ ਕੀਤਾ ਜਿਸ ਦੇ ਵਿੱਚ ਸਾਡੇ ਚੇਅਰਮੈਨ ਪ੍ਰਧਾਨ ਸਾਹਿਬ ਸੈਕਟਰੀ ਸਾਹਿਬ ਅਤੇ ਹੋਰ ਸਾਰੀ ਕਮੇਟੀ ਦਾ ਹੱਥ ਆ ਉਹਨਾਂ ਨਾਲ ਇਹ ਰਿਕੁਐਸਟ ਵੀ ਕੀਤੀ ਉਹ ਪਹਿਲਾਂ ਵੀ ਇੱਥੇ ਆਏ ਸੀ ਜਦੋਂ ਮੇਅਰ ਬਣਨ ਤੋਂ ਪਹਿਲਾਂ ਇਲੈਕਸ਼ਨ ਦੇ ਵਿੱਚ ਉਦੋਂ ਵੀ ਉਹਨਾਂ ਨੇ ਸਾਡੇ ਨਾਲ ਉਹ ਲੰਗਰ ਇੱਥੇ ਛੱਕ ਕੇ ਗਏ ਥੱਲੇ ਅਤੇ ਨਾਲ ਸਾਡੇ ਨਾਲ ਇਹ ਵੀ ਵਾਅਦਾ ਕਰਕੇ ਗਏ ਸੀ ਵੀ ਅਸੀਂ ਜੇਕਰ ਮੈਂ ਮੇਅਰ ਬਣਦਾ ਤਾਂ ਮੈਂ ਇਸ ਜਿਹੜਾ ਪਰੇਡ ਦੇ ਵਿੱਚ ਜ਼ਰੂਰ ਆਵਾਂਗਾ ਸਾਨੂੰ ਬਹੁਤ ਜ਼ਿਆਦਾ 100% ਉਮੀਦ ਹੈ ਵੀ ਮੇਅਰ ਜਿਹੜਾ ਉਹ ਇਸ ਪਰੇਡ ਦੇ ਵਿੱਚ ਜ਼ਰੂਰ ਆਵੇਗਾ ਇਹ ਬਹੁਤ ਜ਼ਿਆਦਾ ਸਾਨੂੰ ਵੱਡੀ ਉਮੀਦ ਹੈ ਜੀ ਬਿਲਕੁਲ ਕੁਲਦੀਪ ਸਿੰਘ ਜੀ ਜਦ ਵੀ ਨਗਰ ਕੀਰਤਨ ਦੀ ਗੱਲ ਕਰਦੇ ਹਾਂ ਤਾਂ ਗੱਤਕੇ ਦਾ ਮੁਜ਼ਾਹਰਾ ਹੋਵੇ ਜਾਂ ਫਲੋਟ ਸੋਨ ਉਹ ਸਦਾ ਹੀ ਵਿਸ਼ੇਸ਼ ਖਿੱਚ ਦਾ ਕੇਂਦਰ ਰਹਿੰਦੇ ਨੇ ਸੋ ਇਸ ਵਾਰੀ ਦੀ ਸਿੱਖ ਡੇ ਪਰੇਡ ਦੇ ਵਿੱਚ ਕਿੰਨੀ ਕੁ ਫਲੋਟਸ ਹੋਣਗੀਆਂ ਜਾਂ ਕਿਹੜੀ ਫਲੋਟਸ ਵੇਖਣ ਨੂੰ ਮਿਲਣਗੀਆਂ ਮੈਨੂੰ ਲੱਗਦਾ ਲਗਭਗ 10 ਤੋਂ 12 ਫਲੋਟਸ ਅਕਸਰ ਸਾਨੂੰ ਵੇਖਣ ਨੂੰ ਮਿਲਦੀਆਂ ਨੇ ਸੋ ਕੀ ਇਸ ਵਾਰੀ ਕੋਈ ਨਵੀਂ ਫਲੋਟ ਐਡ ਕੀਤੀ ਜਾ ਰਹੀ ਹੈ ਹਾਂਜੀ ਫੈਰੀ ਜੀ ਜਿਸ ਤਰ੍ਹਾਂ ਕਿ ਪਹਿਲਾਂ 11 ਫਲੋਟ ਹੁੰਦੇ ਸੀ ਇਸ ਵਾਰ 12 ਫਲੋਟ ਨੇ ਜਿਹਦੇ ਵਿੱਚ ਕਿ ਇੱਕ ਸਪੈਸ਼ਲ ਫਲੋਟ ਜੋ ਕਿ ਸਾਡੇ ਪੋਲੀਟੀਕਲ ਲੀਡਰ ਆ ਰਹੇ ਨੇ ਉਹਨਾਂ ਦਾ ਵੱਖਰਾ ਫਲੋਟ ਹੋਵੇਗਾ ਤਾਂ ਕਿ ਜਦੋਂ ਉਹ ਸਾਡੇ ਵਿੱਚ ਸ਼ਮੂਲੀਅਤ ਕਰਦੇ ਨੇ ਪਰੇਡਾਂ 'ਚ ਜਾਂ ਕੋਈ ਹੋਰ ਸਾਡਾ ਫੰਕਸ਼ਨ ਹੁੰਦੇ ਨੇ ਉਸ ਟਾਈਮ 'ਤੇ ਜੋ ਸਾਡੀ ਸੰਗਤ ਹੁੰਦੀ ਆ ਸਾਡੇ ਕਈ ਸੱਜਣ ਬਾਹਰੋਂ ਆਉਂਦੇ ਨੇ ਉੱਥੇ ਰਸ਼ ਬਹੁਤ ਪੈ ਜਾਂਦਾ ਸੀ ਅਸੀਂ ਉਹ ਸਾਰੀ ਕਮੇਟੀ ਨੇ ਦੂਸਰੇ ਗੁਰੂ ਘਰਾਂ ਨਾਲ ਵੀ ਵਿਚਾਰ ਵਟਾਂਦਰਾ ਕਰਕੇ ਉਹ ਵੱਖਰਾ ਫਲੋਟ ਤਿਆਰ ਕੀਤਾ ਵਾ ਜਿਹਦੇ ਵਿੱਚ ਆਫੀਸ਼ੀਅਲ ਸਾਡੇ ਲੀਡਰ ਹੋਣਗੇ ਨਾਲ ਸਾਡੇ ਗੁਰੂ ਘਰ ਦੇ ਜੋ ਵੀ
एक दो जने प्रधान जां साडे चेयरमैन जां होर साडी कमेटी दे मैंबर होणगे उहनां दे नाल नाल चलणगे। वो जो कि खास शहर का उचेचा इस चीज़ वाल ध्यान दिता गया वा। दूसरा कि जिस तरह प्रधान जी ने भी दस्या, ढिल्लों साहब ने भी दस्या कि साडी जो संगत आ असी इन्हां तों बहुत ज़्यादा आसां रखदे हां। ये हमेशा ही बहुत वध चढ़ के परेड विच हिस्सा लैंदे आ। मैं ये भी एक धन्नवाद ही करना चाहुंदा स्टेट जो कि साडियां ने गुरु घर ने दूसरे स्टेट ट्राई स्टेट दे जो जथेबंदियां ने वो बहुत ही उदम दे नाल सिख टेप रेट विच हिस्सा लैंदे आ। और उस दे नाल नाल मैं एक बेनती करनी चाहुंदा जो कि मीटिंग विच साडे सारे वीरां ने विचार दित्ते सन कि जो साडी संगत आ जो साइडां ते खड़ी हो जांदी आ उसका बहुत ही इस बार असी हाथ जोड़ के भी बेनती करते हैं। सानू धन्नवाद दिया गट पंजाबी दे जिन्होंने सानू टाइम दिता। ये बहुत ही वधिया मौका मिलिया क्योंकि अं जो प्रबंध कर रहे हैं स्टेटां का सारे गुरु घर दस्या ही कि तुम अपनी अपनी संगत को इस चीज़ बारे जाणू कराओ। पर जो आ मीडिया है मैं सोचदा कि इस दे नाल जो साडा मैसेज है बहुत वधिया तरीके नाल कन्वे होएगा। नाल मैं दोबारा बेनती कर लगा जो साडे परिवार ने संगत आ दूरों नेड़ियों आउंदी आ मजा तां वा कि इस बार इस चीज़ का असी उलामा दूर करिए परेड के नाल आपो अपने जो फलोट ने पूरी दी पूरी संगत नूं बेनती आ परिवारां समेत उन्हां फलोटां दे मगर अपनियां लाइनां विच जिस तरह भी वॉलंटियर दसणगे क्योंकि कट बहुत ज़्यादा होंदा है। सो असी भी सारे गुजारिश कर दिए कि जड़ियां संगतां सिख डे परेड दे विच पहुंचणगियां जरूर डिसिपलिन नूं फॉलो करो क्योंकि इन्ना इकट्ठ होंदा है। सो अकंग जी मैं तुहानूं पुछना चाहूंगी इहदे 'च गल मैं होर ऐड करना चाहुंदा इहदे 'च कि स्पैशल जिहड़ा फलोट आ ना ਉਹ ਰਾਮਗੜੀਆ ਸੁਸਾਇਟੀ ਵੱਲੋਂ ਸਰਦਾਰ ਜੱਸਾ ਸਿੰਘ ਜੀ ਆਲੂਵਾਲੀਆ ਅੱਛਾ ਸਰਦਾਰ ਜੱਸਾ ਸਿੰਘ ਜੀ ਰਾਮਗੜੀਆ ਅਤੇ ਭਾਈ ਬਘੇਲ ਸਿੰਘ ਜੀ ਜਿਨ੍ਹਾਂ ਨੇ ਦਿੱਲੀ ਫਤਿਹ ਕੀਤੀ ਸੀ ਜਿਹੜਾ ਕਿ ਲਾਲ ਕਿਲ੍ਹੇ ਦੇ ਵਿੱਚ ਦਿੱਲੀ ਫਤਿਹ ਦਿਵਸ ਮਨਾਇਆ ਗਿਆ ਉਹਨਾਂ ਦਾ ਚੇਚੇ ਤੌਰ 'ਤੇ ਅਰਕੀ ਫਲੋਟ ਜਿਹੜਾ ਉਹ ਮਨਾਇਆ ਗਿਆ ਵਿੱਚ ਲਾਇਆ ਗਿਆ। ਦੂਸਰਾ ਜਿਹੜਾ ਸਾਡਾ 6ਵੇਂ ਨੰਬਰ ਦਾ ਫਲੋਟ ਆ ਉਹ ਸਾਡਾ ਹੈਗਾ 19 ਜੂਨ 1984 ਦਾ। ਇਸ ਫਲੋਟ ਨੂੰ ਜਿਹੜੀ ਅਰਕੀ ਇਹ ਸਿੱਖ ਡੇ ਪਰੇਡ ਆ ਇਹਦੀ ਜੂਨ 1984 ਤੋਂ ਲੈ ਕੇ ਅੱਜ 30 ਸਾਲ ਹੋ ਗਏ ਨੇ ਜਿਹੜੇ ਇਹ ਉਹਨੂੰ ਸਮਰਪਿਤ ਹੋਣੀ ਹੈ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਹੋਣੀ ਹੈ ਜੂਨ 1984 ਵਾਲਿਆਂ ਨੂੰ। ਉਹਦੇ ਸੰਬੰਧ ਦੇ ਵਿੱਚ ਇਸ ਫਲੋਰ ਨੂੰ ਐਰਕੀ ਅਸੀਂ ਸਭ ਕੁਝ ਦਿਖਾਇਆ ਜੋ ਨਵੰਬਰ ਦੇ ਵਿੱਚ ਸਾਡੇ ਨਾਲ ਸਿੱਖਾਂ ਨਾਲ ਜਾਂ ਦਿੱਲੀ ਜਾਂ ਹੋਰ ਦੂਜੇ ਸ਼ਹਿਰਾਂ ਦੇ ਵਿੱਚ ਹੋਇਆ ਉਹ ਸਾਰੀਆਂ ਤੁਹਾਨੂੰ ਚੇਚੇ ਤੌਰ 'ਤੇ ਜਿਹੜੀਆਂ ਝਲਕੀਆਂ ਜਿਹੜੀਆਂ ਇਹਨਾਂ ਫਲੋਟਾਂ ਦੇ ਉੱਤੇ ਐਰਕੀ ਮਿਲਣਗੀਆਂ। ਜਿਸ ਤਰ੍ਹਾਂ ਸਿੱਖਾਂ ਨੇ ਲਾਲ ਕਿਲ੍ਹੇ ਦੇ ਉੱਤੇ ਆਪਣਾ ਕਬਜ਼ਾ ਕੀਤਾ ਸੀ ਐਰਕੀ ਉੱਥੇ ਇੱਕ ਦਿੱਲੀ ਫਤਿਹ ਦਿਵਸ ਮਨਾਇਆ ਗਿਆ ਉਹ ਸਾਰਾ ਕੁਝ ਤੁਹਾਨੂੰ ਉਸ ਪਲੇਟ ਤੋਂ ਮਿਲੂਗਾ। ਮੈਂ ਉਹਨਾਂ ਦੀ ਰਾਮਗੜੀਆ ਸੁਸਾਇਟੀ ਦਾ ਵੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਚੇਚੇ ਤੌਰ ਦੇ ਉੱਤੇ ਸਾਡੇ ਨਾਲ ਆ ਕੇ ਮੋਢੇ ਨਾਲ ਮੋਢਾ ਦਿੱਤਾ ਜਿਹੜਾ ਕਿ ਚੇਤੇ ਤੌਰ 'ਤੇ ਇੱਕ ਫਲੋਟ ਦਾ ਇਹਦੇ ਵਿੱਚ ਆਯੋਜਨ ਕੀਤਾ ਗਿਆ। ਜੀ ਕਾਂਗਰਸ ਸਭ ਤੋਂ ਜ਼ਿਆਦਾ ਵਿਸ਼ੇਸ਼ ਖਿੱਚ ਦਾ ਕੇਂਦਰ ਰਹਿੰਦੀਆਂ ਨੇ ਕਿਉਂਕਿ ਸਾਡੇ ਇਤਿਹਾਸ ਦੇ ਵੱਖ ਵੱਖ ਪੰਨਿਆਂ ਨੂੰ ਫਰੋਲਦੀਆਂ ਨੇ ਫਲੋਟਸ। ਸੋ ਦਰਸ਼ਕੋ ਇੱਕ ਕੰਮ ਕਰਦੇ ਹਾਂ ਕਿ ਕਿਉਂਕਿ ਅਸੀਂ ਗੱਲ ਕਰ ਰਹੇ ਹਾਂ ਸਿੱਖ ਡੇ ਪਰੇਡ ਦੇ ਬਾਰੇ ਫਲੋਟਸ ਦੇ ਬਾਰੇ, ਸੋ ਇੱਕ ਨਜ਼ਰ ਪਾ ਲੈਂਦੇ ਹਾਂ ਪਿਛਲੇ ਸਾਲ ਦੀ ਸਿੱਖ ਡੇ ਪਰੇਡ 'ਤੇ, ਵੇਖਾਨੇ ਹਾਂ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਹੈ ਨਿਊਯਾਰਕ ਸਿਟੀ ਖਾਲਸਾਹੀ ਰੰਗ ਦੇ ਵਿੱਚ ਰੰਗਿਆ। ਕੇਸਰੀ
जिस तरह तुसी वेख्या दर्शकों किस तरह उच्ची उच्ची इमारतां मनहैटन दे विच सिक्खी दा एक खूबसूरत नज़ारा वेखण नूं मिल रहा। तुसी वेख्या होणा इहनां नूं मैं रोकिया सी क्योंकि जद तुहानूं इह परेड असी दिखा रहे सी, कांग जी तुसी गल कर रहे सी कि असी शायद पहली वारी स्क्रीन ते इस परेड नूं वेख रहे हां, क्योंकि हमेशा तुसी सिख दे परेड दी तैयारियां दे विच इन्ने कु बिजी होंदे हो। सो तुहानूं पुछदी हां किहो जिहा लग्गिया सिक्खी दा नज़ारा अपनी अखी वेख के गैट पंजाबी दी स्क्रीन ते? मैं ते बहुत वधिया खुश होया क्योंकि जदों असीं इह प्रबंध करदे ना उदों सानूं कई जिम्मेवारियां हुंदियां, उदों सानूं पता नहीं हुंदा, असीं आप तो पूरा वेख नहीं सकदे, पर जिद्दां हुण अज तुहाडे मैं वेख्या वा तुसीं दिखाई आ ते खालसा रंग दे विच शहर जिहड़ा रंगिया पिया वा किद्दां सिंघ बच्चे सारे जिहड़े खुशी ने, बहुत मन खुश हुंदा क्योंकि इत्थों पता लगदा कि सिख कौम जिहड़ी आ हमेशा ही सरबत दा भला चाहुंदी आ ते चढ़दियां कलां विच हमेशा ही रहिंदी। कांग जी एक सवाल मेरे मन दे विच उठता है, मैं किसी चैनल नू रिप्रेजेंट करके नहीं पूछना चाहती, किसी नू रिप्रेजेंट नहीं करना चाहती, सिर्फ एक मेरा सवाल है, एक मैनू लगता है सवाल शायद होर कई नौजवान जिहड़े बच्चे ने उन्हां दे दिल विच या कई जिहड़े पंजाबी सभ्याचार नू बहुत प्यार करदे ने उन्हां दे दिलां दे विच सवाल जरूर उठता होना है कि असी हालांकि गुरद्वारा साहिब वालों बहुत उपराले किए जाते हैं बच्चों नौजवान पीढ़ी को सिक्खी के नाल जोड़न लिए क्योंकि आखिरकार जिहड़े साढ़े बच्चे ने वह साडा भविख ने सिक्खी का, बट जिहड़ी यंग जनरेशन है अजकल साडा काफ़ी टाइम जिहड़ा टीवी ते यूट्यूब ते फोनां ते लंघ जाता है, तो जब असी अजकल दे पंजाबी गीत वेखते हैं सारिया की मैं गल नहीं कर रही, जिहड़े कुछ चीज़ा असी अजकल टीवी ते वेख रहे हैं तुहानूं नहीं लगता कि वो साडे पंजाबी सभ्याचार का अंग नहीं है ते साडे पंजाबी सभ्याचार नूं एक गलत तरीके नाल पोट्रे करते हैं? क्योंकि मैं सवाल ये तुहानूं इसलिए पूछ रही हूँ क्योंकि अमरीका एक ऐसा मुल्क है जिथे सानूं कॉन्स्टिट्यूशन हक दिंदी है फ्रीडम ऑफ स्पीच की, तो ये जरा सारा कुछ चीज़ा असी वेखते हैं जिहड़े अमेरिकन बच्चे साडे वेख रहे हैं अमेरिका दे विच जिहड़े सिख बच्चे वेख रहे हैं, तुहानूं नहीं लगता जेकर इस गुरद्वारा साहिब वालों या होर बाकी सिखा वालों कोई उपराला किया जाए, असी होर कई मुद्दों पर रोज़ मुजाहरे करते हैं कि अपनी कम्यूनिटी वालों इस मुद्दे पर कभी कोई रोज़ मुजाहरा किया गया या कोई उपराला किया गया ता जो जड़ा ये रोज़ असी वेखते हैं पंजाबी सभ्याचार का, मैनू लगता है कि एक जड़ा ये रंग सानू वेखण नू मिलता ना जड़ा पुट्ठा रंग वो मैं इस गल नाल सहमत नहीं है, या मैनू लगता जड़ी लोकी जड़े पंजाबी सभ्याचार दे नाल जुड़े हुए ने शायद वो भी मेरी इस गल नाल सहमत होणगे कि ये सारी चीज़ां नू रोकण दा उपराला करना चाहिए, की ख्याल है तुहाडा इस बारे? ये फिर ये बड़ा वधिया इंपोर्टेंट क्वेश्चन आ क्योंकि ये साडे फ्यूचर दे विच भी साडे बच्चों के आप खुद लागू हुंदा जिस पोजिशन अं बैठे हैं ना, साडे बच्चे भी जिहड़े आ वो इत्थे बॉर्न हुए ने तकरीबन वो 22 साल तो लैके 25 साल की एज तक ने, क्योंकि ये सिख कल्चर सोसायटी एक ट्राई स्टेट की मदर सोसायटी है, मैं समझदा कि पहला साढ़े को इन्नी फैसिलिटी है नहीं सी, एक साल तो हुण इत्थे जिहड़े आ असीं यूनीवर्सिटियां नूं इनविटेशन भेजदे आ, वीकेंड ते साडे को तकरीबन 60-70 कई बार 100 बच्चा भी आ जाता, उन्हां को सारा कुछ अपना हुंदा सौण वास्ते, मतलब कि असीं उन्हां नूं खुला हाल दे दिंदे पर असीं उन्हां नूं अकोमोडेट वध करना चाहुंदे क्योंकि असीं उन्हां वास्ते उस दिन स्पैशल कोई पीजा जां होर कोई फूड जदें वो इंडियन फूड खा के राजी ने, क्योंकि मैं एक दिन रात नूं गुरद्वारा साहिब ही सी, मैनूं पता सी कि 70 बच्चे जिहड़े आ वो आ रहे ने उत्थों सारा खरूई तों, ते जदों मैं उन्हां नूं मिलिया ते साढ़े 4 बच्चे इंडियन सी विच, वह मैं कहते अंकल जी भी असी उत्थे भी रहने पर अं कभी गुरु अपने गुरद्वारा साहब नहीं गए सन, तो अज पता लगा भी गुरद्वारा साहब की प्रोग्राम चलते हैं, क्योंकि जो योजे बच्चे आ के गुरद्वारा साहब के कैंप लाने ने एक दो दिन स्टे करते हैं रात में, जो सवेरे वो 4 बजे उठे जो महाराज का प्रकाश होया उन्हें सारे ने आके हाल मेन दुआन हाजरी भरी, रात में जो सुख आसन होया उस टाइम भी उत्थे मौजूद से, उन्होंने लंगर का भी वेख्या, ये जिहड़े मतलब कि बच्चे ने जदों कई गल बिल्कुल तुहाडी सही है भी असीं अपने बच्चों भी अगे इन्ना एजुकेट नहीं कर सके क्योंकि अगे साडे कोल तां फैसिलिटी नहीं सी गुरु घर दे विच, हुण साडे कोल आउण वाले समय दे विच जिद्दां असीं सैमीनार करावांगे असीं जदों इन्हां नूं 60-70 नूं करदे असीं खुला हाल लैके उत्थे सैमीनार भी करावांगे, जदों इह आ के जिद्दां आपां जाइए हरिमंदर साहिब जाइए आपां जदों रात नूं सरां 'च ठहरदे आ ते दूए दिन सवेरे आपां उत्थे जांदे आ आपां नूं होर नज़ारा नज़र आउंदा, ये गुरु घर के जो आके ठहरते हैं इन्हों मतलब कि जो मैं समझदा भी बच्चे इतों प्राप्त करके गए हैं ये सिख धर्म को वध तो वध ज़्यादा ये प्रमोट करते हैं, पर यहोजे उपराले जिहड़े असीं वध तो वध करांगे तां कि असीं
ਇਹਨਾਂ ਨੂੰ ਜੋੜੀਏ ਜਿਹੜੇ ਲੱਚਰ ਗੀਤ ਨੇ ਬੱਚਿਆਂ ਨੇ ਤੇ ਫਿਰ ਉਹੀ ਸੁਣਨੇ ਨੇ ਜਦੋਂ ਉਹਨਾਂ ਨੂੰ ਕੋਈ ਉਹ ਤਾਂ ਮੈਂ ਕਹਿ ਰਹੀ ਕਿ ਤੁਹਾਨੂੰ ਨਹੀਂ ਲੱਗਦਾ ਕਿ ਸਾਨੂੰ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਜਾਂ ਕਿਸੇ ਨੂੰ ਵੀ ਸਰਕਾਰ ਨੂੰ ਗੁਜ਼ਾਰਿਸ਼ ਕਰਨੀ ਚਾਹੀਦੀ ਹੈ ਕਿ ਇਹੋ ਜਿਹੇ ਗੀਤਾਂ ਤੇ ਬੈਨ ਲਗਾਉਣਾ ਚਾਹੀਦਾ ਉਹਦੇ 'ਚ ਇਹ ਆ ਜੀ ਕਹਿੰਦੇ ਹੁੰਦੇ ਮਨੀ ਟਾਕ ਬੁਲਸ਼ਿਟ ਵਾਕ ਇਹ ਜਿਹੜੇ ਸਾਡੇ ਸਰਕਾਰੀ ਪੋਲੀਟੀਕਲ ਲੀਡਰ ਵੀ ਨੇ ਇਹ ਆਪੋ ਆਪਣਾ ਸੈਂਸਰ ਕਰਕੇ ਪਾਸ ਕਰਵਾ ਲੈਂਦੇ ਨੇ ਪਰ ਅਸੀਂ ਇਹ ਚਾਹੁੰਦੇ ਹਾਂ ਕਿ ਬੱਚਿਆਂ ਨੂੰ ਕਮ ਸੇ ਕਮ ਤੁਸੀਂ ਪੰਜਾਬੀ ਵਿਰਸੇ ਨਾਲ ਜੋੜੋ ਨਾ ਕਿ ਨਾ ਤੁਸੀਂ ਲੱਚਰ ਗੀਤ ਕਿਉਂਕਿ ਜਦ ਪੁਰਾਣੇ ਜ਼ਮਾਨੇ ਦੀ ਜੇ ਗੱਲ ਕੀਤੀ ਜਾਵੇ ਤਾਂ ਸਾਡਾ ਪੰਜਾਬੀ ਸੱਭਿਆਚਾਰ ਬਹੁਤ ਖੂਬਸੂਰਤ ਹੈ ਤੁਸੀਂ ਹੁਣ ਗੱਲ ਆਂਦੀ ਆ ਮੈਂ ਤੁਹਾਨੂੰ ਦੱਸਦਾ ਵੀ ਜਿਹੜੇ ਮਨਮੋਹਨ ਵਾਰਸ ਭਰਾ ਨੇ ਨਾ ਇਹ ਇਹਨਾਂ ਦੀ ਜਿਹੜੀ ਗੀਤਕਾਰੀ ਆ ਬੜੀ ਸਾਫ਼ ਸੁਥਰੀ ਆ ਬਿਲਕੁਲ ਇਹਨਾਂ ਨੇ ਕੱਲ ਗੁਰੂ ਘਰ ਦੇ ਵਿੱਚ ਸਿੱਖ ਸੋਸਾਇਟੀ 'ਚ ਆਉਣਾ ਮੈਂ ਇਹਨਾਂ ਨੂੰ ਇਨਵਾਈਟ ਕੀਤਾ ਇਹਨਾਂ ਨੂੰ ਇਹਨਾਂ ਨੇ ਵੈਸੇ ਗੁਰੂ ਦੇ ਸੁਰਮਤ ਆਉਣਾ ਪਰ ਇਹੋ ਜਿਹੇ ਜਿਹੜੇ ਗੀਤਕਾਰ ਨੇ ਅਸੀਂ ਇਹਨਾਂ ਦਾ ਸਨਮਾਨ ਸਤਿਕਾਰ ਵੀ ਕਰਦੇ ਹਾਂ ਕਿਉਂਕਿ ਸਾਨੂੰ ਪਤਾ ਕਿ ਠੀਕ ਆ ਉਹ ਸਿੱਖੀ ਸਰੂਪ 'ਚ ਨਹੀਂ ਹੈਗੇ ਪਰ ਉਹ ਸਿੱਖ ਧਰਮ ਦੇ ਵਿਰਸੇ ਤੋਂ ਦੂਰ ਨਹੀਂ ਜਾਂਦੇ ਜੀ ਉਹ ਲੋਕਾਂ ਨੂੰ ਸਿੱਖ ਧਰਮ ਦੇ ਨਾਲ ਲਿਆਉਂਦੇ ਨੇ ਨਾ ਕਿ ਲੱਚਰ ਗੀਤ ਗਾਉਂਦੇ ਨੇ ਇਹੋ ਜਿਹੜੇ ਗੀਤਕਾਰ ਨੇ ਸਾਨੂੰ ਉਹਨਾਂ ਦੀ ਸਪੋਰਟ ਵੀ ਕਰਨੀ ਚਾਹੀਦੀ ਆ ਪਰ ਇਹਨਾਂ ਨੂੰ ਮੈਂ ਬਿਲਕੁਲ ਤੁਹਾਡਾ ਐਗਰੀ ਹਾਂ ਵੀ ਪੰਜਾਬ ਸਰਕਾਰ ਨੂੰ ਇਹੋ ਜਿਹੜੇ ਲੱਚਰ ਗੀਤ ਗਾਉਂਦੇ ਨੇ ਉਹਨਾਂ 'ਤੇ ਬੈਨ ਹੋਣਾ ਚਾਹੀਦਾ ਕਿਉਂਕਿ ਤੁਸੀਂ ਟੀਵੀ ਲਾਉਂਦੇ ਜੋ ਟੀਵੀਆਂ ਦੇ ਉੱਤੇ ਉਹ ਕਈ ਹਨੀ ਸਿੰਘ ਵਰਗੇ ਕਈ ਕਈ ਤਰ੍ਹਾਂ ਦਾ ਬੋਲਦੇ ਤੁਸੀਂ ਪਰਿਵਾਰ 'ਚ ਬਹਿ ਕੇ ਉਹਨਾਂ ਨੂੰ ਸੁਣ ਵੀ ਨਹੀਂ ਸਕਦੇ ਉਹ ਇਹਨਾਂ ਚੀਜ਼ਾਂ ਨੂੰ ਬੈਨ ਹੋਣਾ ਚਾਹੀਦਾ ਜੀ ਕੰਗ ਜੀ ਅਸੀਂ ਵੀ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਇਹੋ ਜਿਹੇ ਗੀਤ ਅਸੀਂ ਗੈਟ ਪੰਜਾਬੀ 'ਤੇ ਕਦੀ ਵੀ ਨਾ ਏਅਰ ਕਰੀਏ ਸੋ ਥੋੜ੍ਹਾ ਹਟ ਕੇ ਸੀ ਸਿੱਖ ਦੇ ਪਰੇਡ ਤੋਂ ਇਹ ਸਵਾਲ ਲੇਕਿਨ ਮੇਰੇ ਮਨ ਦੇ ਵਿੱਚ ਉੱਠ ਰਿਹਾ ਸੀ ਇਹ ਸਵਾਲ ਸੋ ਮੁੜ ਚੱਲਦੇ ਹਾਂ ਸਿੱਖ ਦੇ ਪਰੇਡ ਦੇ ਵੱਲ ਸੋ ਕੰਗ ਜੀ ਪੂਰੇ ਪ੍ਰੋਗਰਾਮ ਦੇ ਬਾਰੇ ਦੱਸੋ ਸਿੱਖ ਦੇ ਪਰੇਡ ਕਿੰਨੇ ਵਜੇ ਸ਼ੁਰੂ ਹੋਏਗੀ ਅਤੇ ਕੀ ਸਾਰਾ ਵੇਰਵਾ ਰਹੇਗਾ ਪੂਰਾ ਦਿਨ ਇਹ ਪਰੇਡ ਜਿਹੜੀ ਆ 26 ਅਪ੍ਰੈਲ ਦਿਨ ਸ਼ਨਿਚਰਵਾਰ ਨੂੰ 37 ਸਟਰੀਟ ਮੈਡੀਸਨ ਤੋਂ ਸ਼ੁਰੂ ਹੋਏਗੀ ਕਿਉਂਕਿ ਉੱਥੇ 36 ਸਟਰੀਟ 37 ਸਟਰੀਟ 36 ਸਟਰੀਟ ਅਤੇ 39 ਸਟਰੀਟ 'ਤੇ ਜਿਹੜੀ ਫੋਰਮੇਸ਼ਨ ਹੋਏਗੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਫਲੋਟ ਜਿਹੜਾ ਵਾ ਉਹ ਸਵੇਰੇ ਉੱਥੇ ਹੀ ਤਿਆਰ ਹੋਏਗਾ 37 ਦੇ ਉੱਤੇ ਹੀ ਅਤੇ ਉਸ ਤੋਂ ਬਾਅਦ ਆ 12:30 ਵਜੇ ਐਗਜੈਕਟਲੀ ਜਿਹੜੀ ਸਟਰੀਟ ਮੈਡੀਸਨ ਉਹ ਕਲੋਜ਼ ਹੋ ਜਾਏਗੀ ਉਸ ਤੋਂ ਬਾਅਦ ਆ ਅਰਦਾਸ ਹੋਏਗੀ ਅਰਦਾਸ ਤੋਂ ਉਪਰੰਤ ਜਿਹੜੀ ਆ ਇਹ ਜਿਹੜੀ ਆ ਪਰੇਡ ਆ ਉਹ ਮਾਰਚ ਕਰੇਗੀ ਮੈਂ ਇਹੋ ਹੀ ਬੇਨਤੀ ਕਰਦਾ ਉਸ ਦਿਨ ਨੂੰ ਵੀ ਜਿੰਨੇ ਮੇਰੇ ਵੀਰ ਭੈਣ ਬੱਚੇ ਨੇ ਇਹਨਾਂ ਨੇ ਹੁੰਮ ਹੁਮਾ ਕੇ ਪਹੁੰਚਣਾ ਪਰ ਸਾਰਿਆਂ ਨੂੰ ਇਹ ਬੇਨਤੀ ਆ ਕਿ ਦੂਸਰੇ ਗੁਰੂ ਘਰ ਵਾਲਿਆਂ ਨੂੰ ਵੀ ਬੇਨਤੀ ਆ ਜਾਂ ਜਥੇਬੰਦੀਆਂ ਨੂੰ ਵੀ ਬੇਨਤੀ ਆ ਵੀ ਜਿਹੜਾ ਜਿਹੜਾ ਫਲੋਟ ਆ ਮੇਰਾ ਖਿਆਲ ਆ ਸਾਡੇ ਕੋਲ ਫਲੋਟ ਨੇ ਇਹ ਸਾਰੇ ਫਲੋਟ ਸਪੌਂਸਰ ਨੇ ਕਿਉਂਕਿ ਇੰਨਾ ਉਤਸ਼ਾਹ ਆ ਸਾਡੀ ਸਿੱਖ ਕੌਮ ਦੇ ਵਿੱਚ ਇਹ ਜਿਹਨਾਂ ਨੂੰ ਜਿਹੜੇ ਜਿਹੜੇ ਜਿੰਨੀਆਂ ਸੰਗਤਾਂ ਜਿਹੜੀਆਂ ਸਾਈਡ ਵਾਕ 'ਤੇ ਠੀਕ ਆ ਕਿ ਸਾਈਡ ਵਾਕ 'ਤੇ ਜਦੋਂ ਕੋਈ ਬੰਦਾ ਬਾਹਰੋਂ ਆਏਗਾ ਤਾਂ ਸਾਈਡ ਵਾਕ 'ਤੇ ਆ ਕੇ ਖੜੋਏਗਾ ਨਾ ਉਹਨੂੰ ਦੱਸਿਆ ਜਾਵੇ ਵੀ ਤੁਸੀਂ ਇਹਦੇ ਵਿੱਚ ਜਾਓ ਅਤੇ ਪਿਆਰ ਨਿਮਰਤਾ ਦੇ ਸਾਰ ਜਿਹੜੇ ਵਲੰਟੀਅਰ ਆ ਉਹਨਾਂ ਨੂੰ ਨਾਲ ਲੈ ਕੇ ਆਪਾਂ ਜਦੋਂ ਇੱਕ ਡਿਸਿਪਲਿਨ ਦੇ ਵਿੱਚ ਜੇ ਆਪਾਂ ਇੱਕ ਕਤਾਰ 'ਚ ਚੱਲਦੇ ਹਾਂ ਆਪਾਂ ਇੱਕ ਡਿਸਿਪਲਿਨ 'ਚ ਚੱਲਦੇ ਹਾਂ ਤਾਂ ਉਹਦਾ ਜਿਹੜਾ ਨਜ਼ਾਰਾ ਇੱਕ ਤਾਂ ਮੀਡੀਆ ਦਾ ਫੋਕਸ ਸਹੀ ਇੱਕ ਇਹ ਲੋਕ ਵੀ ਵੇਖਦੇ ਨੇ ਜਿਹੜੇ ਸਾਨੂੰ ਬਾਹਰਲੇ ਧਰਮਾਂ ਵਾਲੇ ਵੀ ਵੇਖਦੇ ਨੇ ਕਿਉਂਕਿ ਉਹਨਾਂ ਨੇ ਤਾਂ ਖੈਰ ਸਾਡੇ ਨਾਲ ਮਾਰਚ ਨਹੀਂ ਕਰਨਾ ਉਹਨਾਂ ਨੇ ਤਾਂ ਸਾਨੂੰ ਬਾਹਰੋਂ ਵੇਖਣਾ ਪਰ ਸਾਨੂੰ ਜਿਹੜੇ ਬੀਇੰਗ ਸਿੱਖ ਨੇ ਜਿਹੜੇ ਸਾਡੀ ਆਪਣੀ ਕਮਿਊਨਿਟੀ ਦੇ ਨੇ ਉਹਨਾਂ ਨੂੰ ਉਸ ਮਾਰਚ ਦੇ ਵਿੱਚ ਜ਼ਰੂਰ ਤੁਰਨਾ ਚਾਹੀਦਾ ਅਤੇ ਇਸ ਕਰਕੇ ਜਿਹੜਾ ਇਹ ਵੱਧ ਤੋਂ ਵੱਧ ਇਹ ਆ ਵੀ ਜਦੋਂ ਫਲੋਟ ਜਿਹੜੇ ਮਾਰਚ ਕਰਕੇ ਆਉਂਦੇ ਨੇ ਇਹਨਾਂ ਨੇ ਮੁੜ ਕੇ 26 ਤੋਂ ਪਾਸੇ ਨੂੰ ਹੋ ਜਾਣਾ ਅਸੀਂ ਆ ਕੇ 23 ਸਟਰੀਟ ਦੇ ਉੱਤੇ ਮੈਡੀਸਨ ਦੇ ਉੱਤੇ ਸਾਡੀ ਜਿਹੜੀ ਉੱਥੇ ਸਟੇਜ ਲੱਗੀ ਹੁੰਦੀ ਆ ਉੱਥੇ ਲੰਗਰ ਜਿਹੜੇ ਨੇ ਡਿਸਪੋਜ਼ੇਬਲ ਇੱਕ ਬਣੇ ਬਾਥਰੂਮ ਨੇ ਲੰਗਰ ਸਾਰੇ 23 ਸਟਰੀਟ ਦੇ ਉੱਤੇ ਨੇ ਪਰ ਮੈਂ ਫਿਰ ਇਹ ਵੀ ਬੇਨਤੀ ਕਰਦਾ ਵੀ ਇਹ ਜਿਹੜੀ ਆ ਇੱਕ ਫਾਇਰ ਲਾਈਨ ਹੁੰਦੀ ਆ 10 ਫੀਟ ਉਹ ਪਾਰਕ ਵਾਲੀ ਸਾਈਡ 'ਤੇ ਹੋਣੀ ਆ ਉਹ ਜਿਹੜੀ ਆ ਉਹ ਹਮੇਸ਼ਾ ਖਾਲੀ ਰੱਖੀ ਜਾਂਦੀ ਆ ਸਾਰੇ ਵੈਂਡਰਾਂ ਦੇ ਸਾਡੇ ਕੋਲ ਪ੍ਰੋਗਰਾਮ ਨੇ ਅੱਗੇ ਜਿਹੜੀਆਂ ਪਰੇਡਾਂ ਤੋਂ ਅਸੀਂ ਐਰ ਕੀ ਜਿਹੜਾ ਨਵਾਂ ਸੁਧਾਰ ਕੀਤਾ ਆਪਣੇ ਕਈ ਵਾਰੀ ਫਲੋਟ ਜਿਹੜੀਆਂ ਬੱਸਾਂ ਆਉਂਦੀਆਂ ਬਾਹਰੋਂ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਸੰਗਤਾਂ ਨੂੰ ਵੀ ਸਾਡਾ ਫਲੋਟ ਕਿੱਥੇ ਆ ਐਰ ਕੀ ਅਸੀਂ ਜਿੱਦਾਂ 20 ਤਰੀਕ ਨੂੰ ਸਾਡੀ ਮੀਟਿੰਗ ਆ ਗੁਰਦੁਆਰਾ ਸਾਹਿਬ ਸਿੱਖ ਸੋਸਾਇਟੀ ਅਸੀਂ ਉਹਨਾਂ ਨੂੰ ਇਹ ਪੂਰੇ ਮੈਪ ਦੇ ਦੇਣੇ ਨੇ ਵੀ ਜਿਹੜਾ 5 ਨੰਬਰ ਫਲੋਟ ਜਾਂ 1 ਨੰਬਰ ਫਲੋਟ ਆ ਜਾਂ 4 ਨੰਬਰ ਫਲੋਟ ਆ ਉਹਦੀ ਫਲੋਟ ਕਿੱਥੇ ਆ ਤੇ ਸੰਗਤ ਨੇ ਜਿਹੜਾ ਵਾ ਉਹ ਫਲੋਟ ਦੇ ਕੋਲ ਜਾਣਾ ਸੋ ਹੋਰ ਜ਼ਿਆਦਾ ਆਰਗੇਨਾਈਜ਼ ਕੀਤਾ ਗਿਆ ਵੈਲ ਆਰਗੇਨਾਈਜ਼ ਆ ਕਿਉਂਕਿ ਸੰਗਤਾਂ ਨੂੰ ਇਹ ਕਨਫਿਊਜ਼ ਨਾ ਹੋਣ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਹੋਣ ਤੋਂ ਬਾਅਦ ਮੱਥਾ ਟੇਕਣ ਤੋਂ ਬਾਅਦ ਉਹ ਸਿੱਧੀਆਂ ਆਪਣੇ ਫਲੋਟ ਦੇ ਉੱਤੇ ਪਹੁੰਚਣ ਜਦੋਂ ਉਹਨਾਂ ਦੀ ਟਰਮ ਆਉਂਦੀ ਆ ਉਸ ਹਿਸਾਬ ਦੇ ਨਾਲ ਉਹ ਚੱਲਣ ਇਸ ਕਰਕੇ ਉਹਨਾਂ ਵਾਸਤੇ ਵੀ ਕਨਵੀਨੀਅੰਸ ਆ ਕਿਉਂਕਿ ਨਹੀਂ ਤਾਂ ਆਮ ਬੰਦੇ ਨੂੰ ਪਤਾ ਨਹੀਂ ਹੁੰਦਾ ਮੇਰਾ ਫਲੋਟ ਕਿੱਥੇ ਆ ਉਹ ਜਿਹੜੀਆਂ ਸੰਗਤਾਂ ਆਉਂਦੀਆਂ ਉਹ ਕਦੇ ਹੋਰ ਸਟਰੀਟ 'ਤੇ ਖੜੀਆਂ ਹੁੰਦੀਆਂ ਐਰ ਕੇ ਅਸੀਂ ਬਿਲਕੁਲ ਇਹਨਾਂ ਦੇ ਨੰਬਰ ਨਾਲ ਸੰਗਤਾਂ ਦੇ ਲਾ ਦਿੱਤੇ ਹਾਂਜੀ ਇਸ ਕਰਕੇ ਪੂਰਾ ਪ੍ਰਬੰਧ ਵਾ ਜੀ ਸੋ ਦਰਸ਼ਕੋ ਫਿਲਹਾਲ ਅਸੀਂ ਰੁਕਾਂਗੇ ਇੱਕ ਬ੍ਰੇਕ ਦੇ ਲਈ ਲੇਕਿਨ ਮੈਂ ਆਪਣੇ ਦਰਸ਼ਕਾਂ ਨੂੰ ਇਹ ਜ਼ਰੂਰ ਦੱਸਣਾ ਚਾਹਾਂਗੀ ਕਿ ਜਿਹੜੇ ਦਰਸ਼ਕ ਸਿੱਖ ਦੇ ਪਰੇਡ ਦੇ ਵਿੱਚ ਨਹੀਂ ਪਹੁੰਚ ਸਕਣਗੇ ਫਿਕਰ ਨਾ ਕਰੋ ਤੁਸੀਂ ਸਿੱਖੀ ਦਾ ਖੂਬਸੂਰਤ ਨਜ਼ਾਰਾ ਵੇਖ ਸਕੋਗੇ ਗੈਟ ਪੰਜਾਬੀ 'ਤੇ ਇੱਕ ਓਂਕਾਰ ਜੋ ਕਿ ਗੈਟ ਪੰਜਾਬੀ ਦਾ ਇੱਕ ਨਵਾਂ ਵੈਂਚਰ ਹੈ ਇੱਕ ਇਹੋ ਜਿਹਾ ਚੈਨਲ ਜਿੱਥੇ 24 ਆਵਰਸ ਨਿਰੋਲ ਗੁਰਬਾਣੀ ਦਾ ਪ੍ਰਚਾਰ ਕੀਤਾ ਜਾਂਦਾ ਇਸ ਦੇ ਨਾਲ ਨਾਲ ਟਾਈਮਸ ਨਾਓ
एंड साधना टीवी संगत टीवी ते भी इस सिख दे परेड नू दिखाया जाएगा ते पंजाब ते भारत दे दर्शक इस नू डे एंड नाइट न्यूज़ ते वेख सकणगे। सो दोस्तों फिलहाल रुकदे एक छोटे जिहे ब्रेक दे लई। गुरद्वारा सिख कल्चर सोसायटी रिचमंड हल वालों समूह ट्राई स्टेट दियां संगतां गुरद्वारा प्रबंधक कमेटियां पंथक जथेबंदियां सभावां दे सहयोग दे नाल हर साल दी तरह 27वीं सिख डे परेड जो कि 26 अप्रैल दिन शनिचरवार नूं मनियाटन विखे कढ़ी जा रही है। ਇਹ ਪਰੇਡ 12 ਵਜੇ 37 ਸਟਰੀਟ ਮੈਡੀਸਨ ਤੋਂ ਆਰੰਭ ਹੋਵੇਗੀ। ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ ਕਿ ਹੁਮ ਹਮਾ ਕੇ ਇਸ ਪਰੇਡ ਵਿੱਚ ਆ ਕੇ ਪਹੁੰਚੋ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਭਲੇ ਸੋਨਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਧੇਰੇ ਜਾਣਕਾਰੀ ਲਈ ਸੰਪਰਕ ਕਰੋ। ਜਨਮ ਦਿਹਾੜੇ ਤੇ ਗੁਰੂ ਨਾਨਕ ਸਿੱਖ ਸੈਂਟਰ ਲੈਂਸਿੰਗ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਮਹਾਨ ਨਗਰ ਕੀਰਤਨ ਅਤੇ ਵਿਸਾਖੀ ਮੇਲਾ 26 ਅਪ੍ਰੈਲ ਸ਼ਨੀਵਾਰ ਭੋਗ ਸ਼੍ਰੀ ਅਖੰਡ ਪਾਠ ਸਾਹਿਬ ਜੀ ਸਵੇਰੇ 7 ਵਜੇ ਸ਼੍ਰੀ ਗੁਰਦੁਆਰਾ ਸਾਹਿਬ ਵਿਖੇ। ਇਸ ਮੌਕੇ ਪ੍ਰਸਿੱਧ ਕੀਰਤਨੀਏ ਸ਼ਬਦ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ। ਸੱਭਿਆਚਾਰਕ ਪ੍ਰੋਗਰਾਮ ਪੇਸ਼ ਕਰਨਗੇ ਗਾਇਕ ਮਨਮੋਹਨ ਵਾਰਿਸ, ਕਮਲਵੀਰ ਤੇ ਸੰਗਤਾਂ। ਇਸ ਸਮਾਗਮ ਤੇ ਮੁੱਖ ਮਹਿਮਾਨ ਵਜੋਂ ਪਹੁੰਚ ਰਹੇ ਹਨ। ਪਹੁੰਚਣ ਲਈ ਸਥਾਨ ਹੈ ਅਡਾਡੋ ਰਿਵਰ ਫਰੰਟ ਪਾਰਕ, 300 ਨਾਰਥ ਗ੍ਰੈਂਡ ਐਵੇਨਿਊ, ਲੈਂਸਿੰਗ, ਮਿਸ਼ੀਗਨ 48933। ਵਧੇਰੇ ਜਾਣਕਾਰੀ ਲਈ ਸੰਪਰਕ ਕਰੋ ਇਹਨਾਂ ਨੰਬਰਾਂ ਤੇ। ਮੋਡੈਸਟੋ ਸਿੱਖ ਟੈਂਪਲ ਅਤੇ ਖਾਲਸਾ ਸਕੂਲ ਮੋਡੈਸਟੋ ਵੱਲੋਂ ਪੇਸ਼ ਹੈ 2nd ਐਨੂਅਲ ਵਿਸਾਖੀ ਮੇਲਾ 2014। 18 अप्रैल 2014 ਨੂੰ ਭਾਈ ਨਿਰੰਜਨ ਸਿੰਘ ਸਾਮਰਾ, ਭਾਈ ਅਮਰੀਕ ਸਿੰਘ ਅਤੇ ਪੂਰੇ ਪਰਿਵਾਰ ਦੁਆਰਾ ਸ਼ੁਰੂਆਤ ਕੀਤੀ ਜਾਏਗੀ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ। 19 अप्रैल ਸਵੇਰੇ 8:30 ਵਜੇ ਅੰਮ੍ਰਿਤ ਸੰਚਾਰ, 20 अप्रैल ਸਵੇਰੇ 9:30 ਵਜੇ ਨਿਸ਼ਾਨ ਸਾਹਿਬ ਸੇਵਾ ਤੇ 10:30 ਵਜੇ ਭੋਗ ਸ਼੍ਰੀ ਅਖੰਡ ਪਾਠ ਸਾਹਿਬ ਜੀ। ਮੇਲੇ ਦੀ ਸ਼ੁਰੂਆਤ ਹੋਵੇਗੀ ਸਵੇਰੇ 11 ਵਜੇ ਤੋਂ। ਅੰਮ੍ਰਿਤ ਸੰਚਾਰ ਲਈ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰੋ। ਪੰਡਾਲ ਵਿੱਚ ਫੂਡ ਸਟਾਲਸ ਅਤੇ ਵੈਂਡਰ ਸਟਾਲਸ ਰਿਜ਼ਰਵ ਕਰਾਉਣ ਲਈ 16 ਅਪ੍ਰੈਲ ਤੋਂ ਪਹਿਲਾਂ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰੋ। ਪਹੁੰਚਣ ਲਈ ਪਤਾ ਮੋਡੈਸਟੋ ਗੁਰਦੁਆਰਾ ਸਾਹਿਬ, 5743 ਹੈਚ ਰੋਡ, ਹਕਸਨ, ਕੈਲੀਫੋਰਨੀਆ। ਆਓ ਵਿਸਾਖੀ ਮਨਾਓ ਤੇ ਗੁਰੂ ਘਰ ਵਿੱਚ ਸੇਵਾ ਪਾਓ। ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ 18 ਅਪ੍ਰੈਲ 2014 ਤੋਂ ਕੈਲੀਫੋਰਨੀਆ ਅਮਰੀਕਾ ਦੌਰੇ ਤੇ ਆ ਰਹੇ ਨੇ। ਇਸ ਮੌਕੇ ਉਹ ਵੱਖ ਵੱਖ ਗੁਰੂ ਘਰਾਂ 'ਚ ਜਿੱਥੇ ਗੁਰਬਾਣੀ ਦਾ ਪ੍ਰਚਾਰ ਕਰਨਗੇ ਉੱਥੇ ਹੀ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੁੜਨ ਲਈ ਅੰਮ੍ਰਿਤ ਸੰਚਾਰ ਵੀ ਕਰਨਗੇ। ਆਪ ਸਮੂਹ ਸਾਧ ਸੰਗਤ ਨੂੰ ਪਹੁੰਚਣ ਦੀ ਬੇਨਤੀ ਕੀਤੀ ਜਾਂਦੀ ਹੈ। ਇਸ ਮੌਕੇ ਵੱਖ ਵੱਖ ਗੁਰੂ ਘਰਾਂ ਵਿੱਚ ਪਹੁੰਚ ਕੇ ਗੁਰਬਾਣੀ ਦਾ ਲਾਹਾ ਲਵੋ ਜੀ। ਸਬਸਕ੍ਰਾਈਬ ਕਰਨ ਲਈ ਕਾਲ ਕਰੋ 1-844-455-5555।
9 6 6 5 2 7। वाहेगुरु जी का खालसा, वाहेगुरु जी की फतेह। गुरु प्यारी साध संगत जी, हर साल की तरह इस साल भी गुरुद्वारा सिख सेंटर सेलमा कैलीफोर्निया विखे बैसाखी के संबंध में 20वां महान नगर कीर्तन आप संगतां दी सहयोग नाल 13 अप्रैल दिन एतवार नूं हो रहा है। प्रोग्राम 11 अप्रैल राम श्री अखंड पाठ साहिब सवेरे 8 बजे, 12 अप्रैल निशान साहिब दे चोला साहिब दी सेवा अते अमृत संचार सवेरे 10 बजे, 13 अप्रैल भोग श्री अखंड पाठ साहिब सवेरे 8 बजे, बुलाए गए उगे विद्वाना दियां तकरीरां 9 बजे तो 10 बजे तक, नगर कीर्तन आरंभ सवेरे 10 बजे, पंत प्रसिद्ध ढाडी कीर्तनी जत्थे अते कथावाचक संगतां नूं गुरु जस नाल निहाल करनगे। समूह संगतां नूं बेनती है कि सिंह केसरी दस्तारा सजा के ते बीबियां केसरी चुनियां लैके नगर कीर्तन विच शामिल होण। पहुंचण लई गुरुद्वारा साहिब दा पता 2211 हाईलैंड एवेन्यू सेलमा कैलीफोर्निया। वधेरे जानकारी लई हेठ लिखे नंबरां ते संपर्क करो। इस नगर कीर्तन दा सीधा प्रसारण वेखो सिर्फ गेट पंजाबी ते। वाहे गुरु जी का खालसा, वाहे गुरु जी की फतेह। स्वागत है ब्रेक तो बाद, असी गल कर रहे हैं 27वीं सिख डे परेड दे बारे। सो खंग जी, मैनू जरा हरबंस सिंह जी का टाइटल सी चीफ स्पोर्ट कोऑर्डिनेटर विंग्स, एक ही नवा तुसी शुरू कीता पार्ट, बिकॉज आई नेवर रियली हर्ड स्पोर्ट विंग्स, कभी भी मैं नहीं सुनिया सिख कल्चरल सोसाइटी दे विच। सो टेल मी अबाउट इट, है कि आखिरकार स्पोर्ट विंग्स? ये जे आ भी पहला दे गुरुद्वारा साहब, मैं समझदा भी एक सिर्फ धार्मिक प्रोग्राम तक करी सहमत नहीं गए जी, क्योंकि जो असी वेख्या ना भी साडे कम्यूनिटी की डिमांड बहुत वधी है, ते साडे सिख कोई भी आ पंजाब तो आउंदा उहदी स्पोर्ट स्पिरिट साडी जिहड़ी पंजाबी जिहड़ी खेड आ कबड्डी साडी इह मां खेड गिणी जांदी आ, ते उस टाइम बह के फैसला कीता गया कि गुरद्वारा सिख सोसाइटी नूं एक स्पोर्ट्स विंग शुरू करके एक तो ओहदे नाल इह आ भी साडे बच्चां दे बच्चे वी उत्साह वधदा, ते उह उदों तों इह स्पोर्ट्स विंग जिहड़ा सिख सोसाइटी दे विच शुरू होया। ये साढ़े को एक होर हैगा पोलीटिकल विंग, क्योंकि वो हैगा मतलब कि वो नाल भी कई बार तुम सारे काम आप नहीं कर सकते, जिदा ढिल्लों साहब अपने स्पोर्ट्स के काम करते हैं, असी अपना गुरुद्वारा साहब की एग्जैक्टिव कमेटी जी अपना वो करते हैं, जिहड़ा मतलब कि मोस्टली कई बार कम्यूनीकेशन जी सिटी के होर किसी पासे जो भी करनी पैंती है, वो बारे भी अभी एक पोलीटिकल विंग भी स्टैबल किया, वो हरप्रीत सिंह तूर न असी कोआर्डीनेटर नियुक्त किया। वो इस करके जेडे काम गुरु घर ही ने ਸਿਰਫ ਪਹਿਲਾਂ ਗੁਰੂ ਘਰ ਦਾ ਕੰਮ ਨਹੀਂ ਹੈ। ਮੈਨੂੰ ਲੱਗਦਾ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ ਸਪੋਰਟਸ ਵਿੰਗ ਦੀ, ਇੱਕ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਬਾਰ ਬਾਰ ਅਸੀਂ ਨੌਜਵਾਨ ਪੀੜ੍ਹੀ ਦੀ ਅੱਜ ਗੱਲ ਕਰ ਰਹੇ ਹਾਂ। ਸੋ ਜੇ ਪੰਜਾਬ ਦੀ ਜਾਂ ਕਿਸੇ ਵੀ ਯੂ ਨੋ ਕੰਟਰੀ ਦੀ ਗੱਲ ਕਰੀਏ, ਜਿਹੜੀ ਸਾਡੀ ਯੰਗ ਜਨਰੇਸ਼ਨ ਹੈ ਡਰੱਗਸ ਵੱਲ ਕਾਫੀ ਤੁਰਦੀ ਜਾ ਰਹੀ ਹੈ, ਪੰਜਾਬ ਦਾ 6ਵਾਂ ਦਰਿਆ ਬਣ ਚੁੱਕਿਆ ਹੈ ਇਹ ਡਰੱਗਸ ਐਂਡ ਨਸ਼ੇ। ਸੋ ਇੱਕ ਬਹੁਤ ਵਧੀਆ ਉਪਰਾਲਾ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ। ਸੋ ਹਰਬੰਸ ਸਿੰਘ ਜੀ, ਅਸੀਂ ਜਿਸ ਤਰ੍ਹਾਂ ਗੱਲ ਕਰ ਰਹੇ ਸੀ ਕਿ ਸਿੱਖ ਕਲਚਰਲ ਸੁਸਾਇਟੀ ਵੱਲੋਂ ਪਹਿਲੀ ਵਾਰ ਵਿਸਾਖੀ ਦੇ ਬਾਅਦ, ਸਿੱਖ ਡੇ ਪਰੇਡ ਦੇ ਬਾਅਦ ਇੱਕ ਉਪਰਾਲਾ ਕੀਤਾ ਜਾ ਰਿਹਾ, ਮੈਰਾਥੋਨ, ਮਿੰਨੀ ਮੈਰਾਥੋਨ ਕਰਵਾਇਆ ਜਾ ਰਿਹਾ, ਇਸ ਦੇ ਬਾਰੇ ਸਾਨੂੰ ਦੱਸੋ ਕੀ ਕੁਛ ਇਸ ਦੇ ਵਿੱਚ ਖਾਸ ਰਹੇਗਾ ਜਾਂ ਇਸਦਾ ਮਕਸਦ ਕੀ ਹੈ? ਮੈਂ ਸਭ ਤੋਂ ਪਹਿਲਾਂ ਮਤਲਬ ਜਿਹੜੇ ਸਾਡੇ ਟੀ ਵੀ ਦੇ ਦਰਸ਼ਕ ਆ ਜਿਹੜੇ ਸੁਣ ਰਹੇ, ਉਹਨਾਂ ਨੂੰ ਥੋੜ੍ਹਾ ਜਿਹਾ ਹੋਰ ਵੀ ਵਿਸ਼ੇ ਦੇ ਬਾਰੇ ਥੋੜ੍ਹੀ ਜਿਹੀ ਗੱਲਬਾਤ ਕਰਨੀ ਚਾਹੁੰਦਾ, ਉਸ ਤੋਂ ਬਾਅਦ ਰੇਸ 'ਤੇ ਆਪਾਂ ਆਉਂਦੇ ਹਾਂ। ਸਭ ਤੋਂ ਪਹਿਲਾਂ ਜਦੋਂ ਇਹ ਮਤਲਬ ਪਰੇਡ ਕੱਢੀ ਗਈ, ਉਦੋਂ ਦੋ ਤਿੰਨਾਂ ਚੀਜ਼ਾਂ ਦੀ ਸਾਨੂੰ ਸਖ਼ਤ ਜ਼ਰੂਰਤ ਸੀ। ਪਹਿਲੀ ਜ਼ਰੂਰਤ ਇਹ ਸੀਗੀ ਵੀ ਸਾਡੇ 'ਤੇ ਇੰਡੀਆ ਜੇ 'ਤੇ ਅਟੈਕ ਹੋਇਆ ਸਾਡੇ ਧਰਮ 'ਤੇ, ਉਹਦੇ ਬਾਰੇ ਸਾਨੂੰ ਦੱਸਣ ਸੀ। ਦੂਜਾ, ਸਾਡੀ ਅਸੀਂ ਕੌਣ ਆ, ਕਿੱਥੋਂ ਆਏ ਹਾਂ, ਕੀ ਕਿਉਂ ਸਾਡਾ ਇਹ ਰੂਪ ਆ ਜੀ, ਇਸ ਨੂੰ ਦੱਸਣ ਵਾਸਤੇ ਜਦੋਂ ਸਾਡੀ ਗਿਣਤੀ ਦੁਨੀਆ ਦੇ ਵਿੱਚ ਬਹੁਤ ਘੱਟ ਆ, ਇਸ ਨੂੰ ਦੱਸਣ ਵਾਸਤੇ ਵੀ ਇਹ ਜਿਹੜੀ ਪਰੇਡ ਨੇ ਬਹੁਤ ਜ਼ਿਆਦਾ ਕੰਮ ਕੀਤਾ। ਜਿਸ ਤਰ੍ਹਾਂ ਕਿ ਅਸੀਂ ਸਟਰੀਟ 'ਤੇ ਤੁਰੇ ਜਾਂਦੇ ਹਾਂ, ਕੋਈ ਸਾਨੂੰ ਗੋਰਾ ਜਾਂ ਕਾਲਾ ਸਾਨੂੰ ਕਹਿ ਕੇ ਆਉਂਦਾ ਵੈਲ ਲਾਦਨ ਸਲਾਮਾ ਲੇਗੋ, ਸਾਨੂੰ ਯੂਜ਼ ਕਰਦੇ ਆ। ਮੈਂ ਆਪਣੇ ਵੀਰਾਂ ਨੂੰ ਇਹ ਵੀ ਦੱਸਣਾ ਚਾਹੁੰਦਾ ਵੀ ਜਦੋਂ ਕੋਈ ਤੁਹਾਨੂੰ ਸਲਾਮਾ ਲੇਕਮ ਕਹਿੰਦਾ, ਸਾਨੂੰ ਗੁੱਸਾ ਕਰਨ ਦੀ ਜ਼ਰੂਰਤ ਨਹੀਂ, ਉਹਨੂੰ ਕਹੋ ਵੀ ਸੌਖਾ ਜਿਹਾ ਉਹਨੂੰ ਜਾਂ ਸਤਿ ਸ਼੍ਰੀ ਅਕਾਲ ਕਹੋ ਵੀ ਸਾਡੇ ਧਰਮ ਦੇ ਮੁਤਾਬਕ ਜਾਂ ਸਿੱਖ ਧਰਮ ਦੇ ਮੁਤਾਬਕ ਜਿਹੜਾ ਸਾਨੂੰ ਆਹ ਵਰਡ ਕਹਿਣਾ ਚਾਹੀਦਾ, ਸਤਿ ਸ਼੍ਰੀ ਅਕਾਲ, ਚਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਤਾਂ ਇੱਕ ਲੰਮਾ ਸਾਡਾ ਹੈਗਾ। ਅਤੇ ਜੇ ਅਸੀਂ ਨਾਰਮਲ ਉਹਨਾਂ ਨੂੰ ਦੱਸੀਏ ਵੀ ਨਹੀਂ ਸਾਡੇ ਧਰਮ ਦੇ ਵਿੱਚ ਸਲਾਮਾ ਲੇਕਮ ਨਹੀਂ, ਅਸੀਂ ਸਿੱਖ ਹਾਂ, ਇੰਡੀਆ ਤੋਂ ਆਏ ਹੋਏ ਹਾਂ, ਸਾਡਾ ਵੱਖਰਾ
ਉੱਥੇ ਪੰਜਾਬ ਸਟੇਟ ਆ ਜਿਹਦੇ ਵਿੱਚ ਸਾਡਾ ਧਰਮ ਆ। ਸਰ ਬੰਸ ਸਿੰਘ ਜੀ, ਕਿਉਂਕਿ ਤੁਸੀਂ ਸਪੋਰਟਸ ਦੀ ਸਾਂਭ ਸੰਭਾਲ ਕਰ ਰਹੇ ਹੋ ਤੇ ਜੇਕਰ ਸਪੋਰਟਸ ਦੀ ਗੱਲ ਕੀਤੀ ਜਾਵੇ ਤਾਂ ਹਰ ਕੰਟਰੀ ਦੇ ਲੋਕੀ ਸਪੋਰਟਸ ਨੂੰ ਪਸੰਦ ਕਰਦੇ ਨੇ ਤੇ ਲਗਭਗ ਹਰ ਕੰਟਰੀ ਦੇ ਜਿਹੜੇ ਸਪੋਰਟਸ ਨੇ ਕਾਫੀ ਸਿਮਿਲਰ ਹੁੰਦੇ ਨੇ, ਸੋ ਕਿਉਂ ਨਹੀਂ ਅਸੀਂ ਇਸ ਗੱਲ ਨੂੰ ਆਪਣੇ ਵਾਪਸ ਸਪੋਰਟਸ ਵੱਲ ਤੋਰਦੇ ਹਾਂ। ਜਿਹੜੀ ਸਿੱਖਾਂ ਦੀ ਆਈਡੈਂਟੀਟੀ ਹੈਗੀ ਹੈ, ਜੇਕਰ ਅਸੀਂ ਸਪੋਰਟਸ ਦੇ ਵਿੱਚ ਜੇ ਐਕਟਿਵ ਹੋਈਏ ਤੇ ਬਾਕੀ ਕਮਿਊਨਿਟੀ ਨੂੰ ਵੀ ਇਨਵੋਲਵ ਕਰੀਏ, ਤੁਹਾਨੂੰ ਨਹੀਂ ਲੱਗਦਾ ਕਿ ਇਹ ਮਸਲਾ ਥੋੜਾ ਹੋਰ ਸੁਖਾਲਾ ਹੋ ਜਾਏਗਾ ਲੋਕਾਂ ਨੂੰ ਦੱਸਣ ਦਾ ਕਿ ਸਿੱਖ ਕੌਣ ਨੇ? ਜਿਹੜੀ ਮਾਂ ਬੋਲੀ ਸਾਡੀ ਕਬੱਡੀ ਹੈ ਨਾ ਜੀ, ਇਹਦੇ ਵਿੱਚ ਕੱਲੇ ਸਿੱਖ ਨਹੀਂ ਅਸੀਂ ਖੇਡਦੇ, ਅਸੀਂ ਜਿੱਦਾਂ ਸਪੈਨਿਸ਼ ਆ, ਕੈਨੇਡਾ ਦੇ ਗੋਰੇ ਆ, ਕਾਲੇ ਆ, ਇਹ ਸਾਰੀਆਂ ਕਮਿਊਨਿਟੀਆਂ ਜਿਹੜੀ ਕਬੱਡੀ ਹੈ ਨਾ, ਇਹ ਅੱਜ ਕੱਲ ਕੱਲੀ ਪੰਜਾਬ ਦੀ ਮਤਲਬ ਖੇਡ ਨਹੀਂ ਰਹਿ ਗਈ, ਇਹ ਵਰਲਡ ਵਾਈਜ਼ ਆ। ਆਉਣ ਵਾਲੀਆਂ ਦਿਨਾਂ ਦੇ ਵਿੱਚ ਮੈਂ ਇਹ ਸਮਝਦਾ ਵੀ ਇਹ ਜਿਹੜੀ ਕਬੱਡੀ ਆ ਇਹ ਵਰਲਡ ਦੇ ਵਿੱਚ ਖੇਡੀ ਜਾਊਗੀ। ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਇਹ ਜਿਹੜੀ ਕਬੱਡੀ ਦਾ ਟੂਰਨਾਮੈਂਟ ਹੈ ਨਾ, ਇਹ ਬਹੁਤ ਚਿਰ ਤੋਂ ਸਿੱਖ ਕਲਚਰ ਸੋਸਾਇਟੀ ਚਲਾਉਂਦੀ ਆਈ ਆ। ਬਿਲਕੁਲ, ਇਹ 8-9 ਮੈਚ ਅਸੀਂ ਪਹਿਲਾਂ ਵੀ ਕਰਾਏ ਸੀ, ਪਰ ਉਦੋਂ ਇੱਕ ਵੱਖਰਾ ਡਿਪਾਰਟਮੈਂਟ ਨਹੀਂ ਸੀ ਬਣਾਇਆ ਗਿਆ ਜਿੱਦਾਂ ਹੁਣ ਬਣਾਇਆ ਗਿਆ ਹੈ ਨਾ। ਉਦੋਂ 9 ਮੈਚ ਕਰਾਏ, ਉਦੋਂ ਕਮੇਟੀਆਂ ਬਦਲ ਦੀਆਂ ਤੇ ਇਹ ਸਭ ਕੁਝ ਸਟਾਪ ਕਰ ਦਿੱਤਾ ਗਿਆ। ਉਸ ਤੋਂ ਬਾਅਦ ਜਦੋਂ ਸਾਡੇ ਪ੍ਰਧਾਨ ਕੰਗ ਸਾਹਿਬ ਆਏ, ਇਹਨਾਂ ਨੇ ਵੱਖਰਾ ਇੱਕ ਮਹਿਕਮਾ ਬਣਾ ਦਿੱਤਾ ਵੀ ਸਾਰੇ ਬੰਦਿਆਂ ਕੋਲ ਜੇ ਅਸੀਂ ਇਕੱਠੇ ਇੱਕ ਕੰਮ ਨੂੰ ਕਰਨ ਲੱਗੇ ਨਹੀਂ ਹੁੰਦੇ, ਤੇ ਉਦੋਂ ਤੋਂ ਇਹ ਅਸੀਂ ਕਬੱਡੀ ਕਰਾ ਰਹੇ ਹਾਂ। ਜਿਹੜੀ ਕਬੱਡੀ ਆ ਇਹ ਤੇ ਸਾਡੇ ਕੋਲ ਵਰਲਡ ਵਾਈਜ਼ ਸਾਰੇ ਕੰਟਰੀਆਂ ਦੀਆਂ ਟੀਮਾਂ ਆਉਂਦੀਆਂ, ਕੈਨੇਡਾ, ਇੰਗਲੈਂਡ, USA, ਕੈਲੀਫੋਰਨੀਆ, ਇੰਡੀਆ, ਐਤਕੀ ਮੈਂ ਜਿਸ ਤਰ੍ਹਾਂ ਸ਼੍ਰੋਮਣੀ ਕਮੇਟੀ ਵੀ ਆਊ, ਦੂਸਰਾ ਮੈਂ ਅਬਰੋਲਾ ਕਰ ਰਿਹਾ ਬਹੁਤ ਜ਼ਿਆਦਾ, ਜਿਹੜੀ ਪਾਕਿਸਤਾਨ ਦੀ ਮੇਨ ਟੀਮ, ਵੱਡੀ ਟੀਮ ਆ, ਉਹ ਵੀ ਇਸ ਕਬੱਡੀ ਦੇ ਵਿੱਚ ਜਿਹੜੀ ਐਤਕੀ ਬਹੁਤ ਉਮੈਦ ਆ, ਪੱਕਾ ਨਹੀਂ ਕਹਿ ਸਕਦੇ ਬਟ 100% ਜਿਹੜੀ ਬਿਲਕੁਲ ਉਹ ਵੀ ਆਊਗੀ। ਅਤੇ ਜਿਹੜੀ ਇਹ ਕਬੱਡੀ ਆ ਇਹ ਵਰਲਡ ਦੇ ਵਿੱਚ ਜਿਹੜੀ ਜਿਸ ਤਰ੍ਹਾਂ ਕਿ ਪਹਿਲਾਂ ਬਹੁਤ ਘੱਟ ਇਹਨੂੰ ਮਤਲਬ ਹੰਗਾਰਾ ਭਰਿਆ ਜਾਂਦਾ ਸੀ, ਮੈਂ ਸਮਝਦਾ ਪੰਜਾਬ ਦੇ ਵਿੱਚ ਇਸ ਨੂੰ ਜਿਹੜੀ ਕਬੱਡੀ ਲੱਖਾਂ ਦੀ ਸੀ, ਇਹਨੂੰ ਕਰੋੜਾਂ ਦੇ ਕਰੋੜਾਂ ਦੀ ਖੇਡ ਬਣ ਗਈ, ਇੱਕ ਇੰਟਰਨੈਸ਼ਨਲ ਗੇਮ ਬਣ ਚੁੱਕੀ ਹੈ ਕਬੱਡੀ। ਬਟ ਵਾਪਸ ਅਸੀਂ ਮੁੜ ਆਨੇ ਆ ਰੇਸ ਵੱਲ। ਹਾਂਜੀ, ਸੋ ਰੇਸ ਦੇ ਵਿੱਚ ਕੀ ਕੁਝ ਵੇਖਣ ਨੂੰ ਮਿਲੇਗਾ? ਜਿਹੜਾ ਰੇਸ ਆ ਜੀ ਇਹ 5 ਕਿਲੋਮੀਟਰ ਦੀ ਜਿਹੜੀ ਇਹਦੀ ਲੰਬਾਈ ਆ, ਜਿਸ ਤਰ੍ਹਾਂ ਸਿੱਖ ਕਲਚਰ ਸੋਸਾਇਟੀ ਤੋਂ ਸ਼ੁਰੂ ਹੋ ਕੇ ਇਹ 118 ਸਟੇਟ ਤੋਂ ਤੇ 101 ਤੋਂ ਹੁੰਦਿਆਂ ਹੋਇਆ 111 ਸਟੇਟ ਤੇ ਲਿਬਰਟੀ ਐਵਨਿਊ ਤੇ 134 ਸਟਰੀਟ ਤੋਂ ਗਾਹਾਂ ਜਾ ਕੇ ਮੁੜ ਕੇ ਫਿਰ ਲੈਫਟ ਮੁੜ ਕੇ ਫਿਰ ਅਲੰਟਕ ਐਵਨਿਊ ਤੋਂ ਆ ਕੇ ਸਿੱਧੀ ਜਾ ਕੇ ਗੁਰਦੁਆਰੇ ਦੇ ਮਤਲਬ ਕੋਲ ਇਹ ਜਿਹੜੀ ਰੇਸ ਖਤਮ ਹੋਊਗੀ। ਇਹਦੇ ਵਿੱਚ ਸਾਰੇ ਜਿੰਨੇ ਵੀ ਜੰਗ ਮੁੰਡੇ ਆ ਸਾਡੇ ਬਾਹਰਲੀਆਂ ਕਮਿਊਨਿਟੀਆਂ ਗਿਆਨਾਂ ਦੀਆਂ, ਜਿੰਨੇ ਵੀ ਹਰ ਇੱਕ ਬੰਦੇ ਨੂੰ ਇਹਦੇ ਵਿੱਚ ਸੱਦਾ ਵਾ ਆਉਣ ਦਾ, ਕੋਈ ਵੀ ਇਹ 'ਚ ਏਜ ਲਿਮਿਟ ਨਹੀਂ ਗੀ, ਕੋਈ ਵੀ ਇੱਥੇ ਕਿਸੇ ਵੀ ਉਮਰ ਦਾ ਜਿਹੜਾ ਉਹ ਆਦਮੀ ਦੌੜ ਸਕਦਾ, ਇੱਥੋਂ ਤੱਕ ਕਿ ਲੇਡੀਜ਼ ਵੀ ਦੌੜ ਸਕਦੇ ਆ, ਕੋਈ ਕਿਸੇ ਨੂੰ ਬੰਧਨ ਨਹੀਂ। ਤੇ ਰਾਹ ਦੇ ਵਿੱਚ ਜਿਹੜਾ ਪਾਣੀ ਦਾ ਪ੍ਰਬੰਧ ਵੀ ਉਹ ਕੀਤਾ, ਜੇ ਕੋਈ ਮੈਡੀਕਲ ਮਤਲਬ ਕੋਈ ਪ੍ਰੋਬਲਮ ਆ ਜਾਵੇ ਉਹਦਾ ਐਂਬੂਲੈਂਸ ਦਾ ਵੀ ਅਸੀਂ ਪ੍ਰਬੰਧ ਕਰਾਂਗੇ ਤਾਂ ਕਿ ਕੋਈ ਵੀ ਜਿਹੜੀ ਇਹ ਰੇਸ ਦੇ ਵਿੱਚ ਕੋਈ ਪ੍ਰੋਬਲਮ ਆ ਸਕੇ। ਬਾਕੀ ਜਿਹੜੀ ਸਾਈਕਲ ਸੋਸਾਇਟੀ ਆ ਇਸ ਦਾ ਇੱਕੋ ਹੀ ਮੁੱਦਾ ਮਤਲਬ ਮੇਨ ਹੈਗਾ, ਇੱਕ ਸਾਡਾ ਧਰਮ ਆ ਉਸਨੂੰ ਵਧਾਉਣਾ, ਦੂਸਰਾ ਜਿਹੜੇ ਸਾਡੇ ਬੱਚੇ ਆ ਉਹਨੂੰ ਸਪੋਰਟਸ ਦੇ ਨਾਲ ਜੋੜਨਾ, ਤੀਸਰਾ ਐਜੂਕੇਸ਼ਨ ਜਿਹੜੀ ਸਾਡੇ ਬੱਚਿਆਂ ਨੂੰ ਵੱਧ ਤੋਂ ਵੱਧ ਦੇਣੀ ਤਾਂ ਕਿ ਜਿਹੜੇ ਸਾਡੇ ਬੱਚੇ ਆ ਜਦੋਂ ਗੁਰਦੁਆਰੇ ਦੇ ਵਿੱਚ ਆਉਂਦੇ ਅਸੀਂ ਜਿਸ ਤਰ੍ਹਾਂ ਕਿ ਪ੍ਰਧਾਨ ਸਾਹਿਬ, ਸੈਕਟਰੀ ਸਾਹਿਬ, ਚੇਅਰਮੈਨ ਸਾਹਿਬ ਜਾਂ ਹੋਰ ਵੀ ਕੋਈ ਬੁਲਾਰਾ ਉਹ ਬੋਲਦਾ, ਉਹ ਇਹ ਜ਼ਰੂਰ ਹਰ ਮਹੀਨੇ ਦੇ ਵਿੱਚ ਇੱਕ ਅੱਧੀ ਵਾਰ ਬੋਲਦਾ ਵੀ ਸਾਡੇ ਬੱਚਿਆਂ ਨੂੰ ਟਾਪ ਦੀ ਐਜੂਕੇਸ਼ਨ, ਜਿਸ ਤਰ੍ਹਾਂ ਕਿ ਡਾਕਟਰ, ਇੰਜੀਨੀਅਰ, ਵਕੀਲ ਐਰਾ ਵਗੈਰਾ ਇਹਨਾਂ ਪੋਸਟਾਂ ਤੇ ਮਤਲਬ ਸਾਡੇ ਬੱਚਿਆਂ ਨੂੰ ਜਾਣਾ ਚਾਹੀਦਾ। ਇਸੇ ਕਰਕੇ ਜਿਹੜੀਆਂ ਸਾਰੀਆਂ ਗੇਮਾਂ, ਕਿਉਂਕਿ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਜਦ ਉਹ ਅਮੈਰੀਕਨ ਗਵਰਨਮੈਂਟ ਦੇ ਵਿੱਚ ਇਨਵੋਲਵ ਹੋਣਗੇ ਤੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਪਤਾ ਲੱਗ ਸਕੇਗਾ ਸਿੱਖ ਕੌਣ ਨੇ। ਸੋ ਕੰਗ ਜੀ, ਗੱਲ ਯੂਨੋ ਤੁਸੀਂ ਛੇੜ ਲਈ ਹੁਣ ਪੋਲੀਟਿਕਸ ਦੀ ਵੀ ਨਾਲੋਂ ਨਾਲ, ਕਿਉਂਕਿ ਤੁਸੀਂ ਪੋਲੀਟਿਕਸ ਦਾ ਇੱਕ ਵਿੰਗ ਵੀ ਲੈ ਕੇ ਆ ਰਹੇ ਹੋ। ਸੋ ਜਿਸ ਤਰ੍ਹਾਂ ਮੈਂ ਹੁਣੇ ਕਹਿ ਰਹੀ ਸੀ ਕਿ ਬਹੁਤ ਲੋੜ ਹੈ ਕਿ ਅਸੀਂ ਅਮੈਰੀਕਨ ਗਵਰਨਮੈਂਟ ਦੇ ਵਿੱਚ ਜਿਹੜੇ ਸਾਡੇ ਸਿੱਖ ਨੇ ਵੱਧ ਤੋਂ ਵੱਧ ਕਿੱਥੇ ਨਾ ਕਿੱਥੇ ਪਹੁੰਚਣ। ਸੋ ਕੀ ਕੁਛ ਗੁਰਦੁਆਰਾ ਸਾਹਿਬ ਦੇ ਕੁਛ ਨੁਮਾਇੰਦੇ ਜਾਂ ਕੋਈ ਨੌਜਵਾਨ ਪੀੜ੍ਹੀ ਨੂੰ ਤੁਸੀਂ ਇਨਕਰੇਜ ਕਰਦੇ ਹੋ ਕਿ ਅਮੈਰੀਕਨ ਪੋਲੀਟਿਕਸ ਦੇ ਵਿੱਚ ਇਨਵੋਲਵ ਹੋਣ? ਕਿਉਂਕਿ ਜੇਕਰ ਕੈਨੇਡਾ ਵਿੱਚ ਵੇਖਿਆ ਜਾਏ ਤਾਂ ਸਾਡੇ ਕਾਫੀ ਲੀਡਰਸ ਨੇ ਸਿੱਖ, ਤੇ ਜੇਕਰ ਅਮੈਰੀਕਾ ਦੀ ਗੱਲ ਕੀਤੀ ਜਾਵੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਘਾਟ ਹੈ ਇਸ ਗੱਲ ਦੀ। ਉਹਦਾ ਕਾਰਨ ਇਹ ਆ ਫਰੀ ਜੀ ਵੀ ਪਹਿਲਾਂ ਤੇ ਅਸੀਂ ਆਪਣੇ ਦੌਰ ਨੂੰ ਜੇ ਵੇਖੀਏ ਨਾ ਤੇ ਅਸੀਂ ਸਾਰੇ ਇੱਥੇ ਆਏ ਆ ਰੋਜੀ ਰੋਟੀ ਕਮਾਉਣ ਉਸ ਟਾਈਮ। ਹੁਣ ਜਿਹੜੇ ਸਾਡੇ ਬੱਚੇ ਨੇ ਉਹ ਇੱਥੋਂ ਦੇ ਪੜ੍ਹੇ ਲਿਖੇ ਨੇ ਜੀ। ਜੋ ਫਰਜ਼ ਕਰੋ ਮੈਂ ਇਹ ਐਗਜ਼ਾਮਪਲ ਦਿੰਦਾ, ਮੇਰੇ ਦੋ ਬੱਚੇ ਲਾ ਕਾਂਡਾ ਨੇ, ਢਿੱਲੋਂ ਸਾਹਿਬ ਦੀਆਂ ਲੜਕੀਆਂ ਡਾਕਟਰ ਨੇ,
ਇਹ ਜਿਹੜੀ ਨਵੀਂ ਜਨਰੇਸ਼ਨ ਹੈ ਇਹ ਪੜ੍ਹੀ ਲਿਖੀ ਜਨਰੇਸ਼ਨ ਅਤੇ ਜਿਹੜੇ ਲਾ ਮੇਕਰ ਨੇ ਸਾਡੇ ਸਿਟੀ ਕਾਊਂਸਲਮੈਨ ਨੇ ਜਾਂ ਕਾਂਗਰਸਮੈਨ ਨੇ ਇਹ ਜਿਹੜਾ ਬੰਦਾ ਇੱਥੋਂ ਦਾ ਐਜੂਕੇਸ਼ਨ ਜਿਹਦੇ ਕੋਲ ਆਪਣਾ ਲਾ ਮੇਕਰ ਉਹੀ ਹੈ ਜਿਹੜਾ ਇੱਥੋਂ ਦਾ ਅਸਲੀ ਡਿਗਰੀ ਹੈ ਜਿਹਦੇ ਕੋਲ ਉਹਦਾ ਕਾਰਨ ਇਹ ਆ ਕਿ ਇੱਕ ਤਾਂ ਉਹਨਾਂ ਦੀ ਲੈਂਗੁਏਜ ਬੈਰੀਅਰ ਨਹੀਂ ਉਹਨਾਂ ਨੂੰ ਲੈਂਗੁਏਜ ਬੈਰੀਅਰ ਨਹੀਂ ਰਾਈਟ ਇੱਕ ਉਹਨਾਂ ਨੂੰ ਇਹ ਆ ਵੀ ਉਹ ਬਿਲਕੁਲ ਫ੍ਰੀਕੁਐਂਟਲੀ ਨੇ ਭਾਵੇਂ ਉਹਨਾਂ ਨੂੰ ਆਪਣੇ ਪੰਜਾਬੀ ਘਰ ਦੇ ਵਿੱਚ ਵੀ ਕਿਸੇ ਨੂੰ ਵੇਖ ਲਓ ਆਪਣਾ ਇਤਿਹਾਸ ਹੋਰ ਸੀ ਜੇ ਹੁਣ ਬੱਚੇ ਨੂੰ ਕੋਈ ਕਹੇ ਤਾਂ ਕੋਈ ਬੱਚਾ ਝੂਠ ਨਹੀਂ ਬੋਲਦਾ ਉਹਨੂੰ ਜਿਹੜੀ ਮਰਜ਼ੀ ਗੱਲ ਦੱਸੋ ਉਹਨੇ ਐਗਜੈਕਟਲੀ ਜਿਹੜੀ ਸੱਚਾਈ ਆ ਉਹ ਦੱਸਣੀ ਹੈ ਕਿਉਂਕਿ ਉਹਦੇ ਨਾਲ ਇਹ ਆ ਵੀ ਇਹ ਜਿਹੜੀ ਇੱਥੋਂ ਦੀ ਬੜੀ ਕਲੀਨ ਪੋਲੀਟਿਕਸ ਹੈ ਇਹ ਪੰਜਾਬ ਦੀ ਜਾਂ ਇੰਡੀਆ ਦੀ ਪੋਲੀਟਿਕਸ ਨਹੀਂ ਹੈਗੀ ਅਸੀਂ ਇਸੇ ਕਰਕੇ ਇਨਕਰੇਜ ਹੁਣ ਅਸੀਂ ਪਿੱਛੇ ਵੀ ਮੀਟਿੰਗ ਵਿੱਚ ਸਾਡੀ ਕਮੇਟੀ ਦੀ ਮੀਟਿੰਗ ਹੋਈ ਸੀ ਉਹਦੇ ਵਿੱਚ ਵੀ ਇਹੋ ਹੀ ਫੈਸਲਾ ਕੀਤਾ ਗਿਆ ਸੀ ਕਿ ਕੋਈ ਵੀ ਬੱਚਾ ਮੈਂ ਇਹਨੂੰ ਕਿਸੇ ਨੇ ਇੱਕ ਦਿਨ ਕੁਐਸਚਨ ਕੀਤਾ ਸੀ ਕਿ ਸਾਡੀਆਂ ਦੋ ਤਿੰਨ ਲੜਕੀਆਂ ਵੀ ਆ ਕੁਈਨਸ ਦੀਆਂ ਮੈਂ ਜਾਣਦਾ ਜਿਹਨਾਂ ਨਾਲ ਕੋਰਟ ਦੇ ਵਿੱਚ ਹੀ ਹੁਣ ਉਹ ਇਮੀਗ੍ਰੇਸ਼ਨ ਦੇ ਉਹਨਾਂ ਨੇ ਆਪਣੇ ਦਫ਼ਤਰ ਖੋਲ੍ਹੇ ਨੇ ਉਹਨਾਂ ਲੜਕੀਆਂ ਨੂੰ ਵੀ ਅਸੀਂ ਪ੍ਰੇਰਿਤ ਕਰਨਾ ਚਾਹੁੰਦੇ ਜਿੱਦਾਂ ਇੱਕ ਸ਼ੈਰਨ ਲੜਕੀ ਆ ਸ਼ੀ ਇਜ਼ ਵੈਰੀ ਇੰਟੈਲੀਜੈਂਟ ਮੈਂ ਚਾਹੁੰਦਾ ਕਿ ਇਹੋ ਜਿਹੀ ਲੜਕੀ ਕੋਈ ਸਿਟੀ ਕਾਊਂਸਲ ਵਾਸਤੇ ਜਾਂ ਕਿਸੇ ਬੰਨੇ ਆਵੇ ਤਾਂ ਅਸੀਂ ਸਮੂਹ ਜਿਹਨੇ ਗੁਰਦੁਆਰੇ ਟ੍ਰਸਟ ਕੋਈ ਨੌਜਵਾਨ ਪੋਲਿਟਿਕਸ ਕੋਈ ਆਵੇ ਅਸੀਂ ਬਿਲਕੁਲ ਅਸੀਂ ਪੂਰਾ ਅਸੀਂ ਨਾਲ ਉਹਨਾਂ ਦੇ ਕੈਂਪੇਨ ਵੀ ਕਰਾਂਗੇ ਨਾਲ ਵੋਟਾਂ ਨੂੰ ਵੀ ਜਾਵਾਂਗੇ ਕਿਉਂਕਿ ਅਸੀਂ ਉਸ ਪਨੀਰੀ ਨੂੰ ਮੋਹਰੇ ਭੇਜਣਾ ਚਾਹੁੰਦੇ ਹਾਂ ਕਿਉਂਕਿ ਇਹ ਅਜੇ ਨਵਾਂ ਪਲੇਟਫਾਰਮ ਆ ਮੈਂ ਕਹਿੰਦਾ ਵੀ ਇਹ ਸਿਟੀ ਕਾਊਂਸਲ ਤੋਂ ਬਿਗਨਿੰਗ ਹੋ ਜਾਵੇ ਨਾ ਅਤੇ ਹੌਲੀ ਹੌਲੀ ਪਲੇਟਫਾਰਮ ਜਿਹੜਾ ਤਾਂ ਨੂੰ ਜਾਏਗਾ ਕਿਉਂਕਿ ਜਿੱਥੇ ਕੈਨੇਡਾ ਦੇ ਵਿੱਚ ਸਾਡੀ ਆਬਾਦੀ ਬਹੁਤ ਚਿਰ ਪਹਿਲਾਂ ਦੀ ਆ ਕੈਲੀਫੋਰਨੀਆ ਸਾਡੇ ਤੋਂ ਪਹਿਲਾਂ ਦੇ ਨੇ ਹੁਣ ਇਹ ਸਿਟੀ ਦੇ ਵਿੱਚ ਆ ਕੇ ਜਿਹੜੀ ਅਸੀਂ ਨਵੀਂ ਜਨਰੇਸ਼ਨ ਆ ਉਹਨੂੰ ਪੂਰਾ ਅਸੀਂ ਮਤਲਬ ਕਿ ਜਿਹੜਾ ਕਰਦੇ ਹਾਂ ਇਸੇ ਕਰਕੇ ਅਸੀਂ ਇਹਨਾਂ ਲੋਕਾਂ ਨੂੰ ਇਨਕਰੇਜ ਕਰਨ ਦੂਜੇ ਧਰਮਾਂ ਨੂੰ ਆਪਣੇ ਧਰਮ ਵੱਲ ਅਟਰੈਕਸ਼ਨ ਦੇਣ ਵਾਸਤੇ ਉਹ ਇਸੇ ਕਰਕੇ ਜਿੱਦਾਂ ਢਿੱਲੋਂ ਸਾਹਿਬ ਨੇ ਤੁਹਾਨੂੰ ਦੱਸਿਆ ਵੀ ਜਿਹੜੀ ਰੇਸ ਚਲਾਈ ਆ ਜਦੋਂ ਹੁਣ ਸਿੱਖ ਚੈਰਿਟੀ ਨੂੰ ਜਦੋਂ ਕੈਂਸਰ ਅਵੇਅਰਨੈਸ ਨੂੰ ਜਿਹੜੀ ਕੈਂਸਰ ਸਿੱਖ ਰਿਸਰਚ ਹੈਗੀ ਆ ਜਿਹੜੀ ਇਹਦੀ ਡੋਨੇਸ਼ਨ ਹੋਏਗੀ ਜਿਹੜੀ ਰਜਿਸਟ੍ਰੇਸ਼ਨ ਫੀਸ ਹੋਏਗੀ ਅਸੀਂ ਉਹਨਾਂ ਨੂੰ ਡੋਨੇਟ ਕਰਨੀ ਆ ਅੱਛਾ ਜਿਹੜੀ ਮੈਰਾਥਨ ਜਿਹੜੀ ਉਹਦੇ ਨਾਲ ਇਹ ਆ ਵੀ ਦੂਜੇ ਧਰਮਾਂ ਨੂੰ ਪਤਾ ਲੱਗੇਗਾ ਕਿ ਸਿੱਖ ਕੌਣ ਨੇ ਸਿੱਖ ਸਾਡੀ ਕੌਣ ਆ ਬਿਲਕੁਲ ਇਹਦਾ ਬੇਸਿਕ ਕੀ ਆ ਰਾਈਟ ਉਹਦੇ 'ਚ ਅਸੀਂ ਦੂਜਿਆਂ ਦੇ ਨਾਲ ਆਪਣਾ ਪਾਰਟ ਬਣਦੇ ਹਾਂ ਪਰ ਮੈਂ ਇਹ ਸਮਝਦਾ ਹਾਂ ਕਿ ਐਰਕੀ ਜਿਹੜੇ ਪੋਲੀਟੀਸ਼ੀਅਨ ਨੇ ਮੋਸਟਲੀ ਕੰਮ ਸੇ ਕੰਮ ਇਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿਣਾ ਇਹਨਾਂ ਨੇ ਸਿੱਖ ਲਿਆ ਉਹ ਇਸ ਕਰਕੇ ਇਹਨਾਂ ਨੇ ਸਿੱਖਿਆ ਕਿ ਗੁਰੂ ਘਰ ਆਉਣ ਲੱਗੇ ਨੇ ਇਹਨਾਂ ਨੂੰ ਇਹ ਪਤਾ ਲੱਗਾ ਕਿ ਅਸੀਂ ਸਾਨੂੰ ਆਪਣਾ ਸਿਰ ਕਵਰ ਕਰਨਾ ਪੈਣਾ ਸਾਨੂੰ ਆਪਣੇ ਸ਼ੂ ਲਾਉਣੇ ਪੈਣੇ ਸਾਨੂੰ ਆਪਣੀਆਂ ਜਰਾਬਾਂ ਲਾਉਣੀਆਂ ਪੈਣੀਆਂ ਲੰਗਰ ਦੇ ਵਿੱਚ ਬਹਿ ਕੇ ਲੰਗਰ ਥੱਲੇ ਛਕਣਾ ਪੈਣਾ ਮੈਂ ਬੜਾ ਇਸ ਗੱਲ ਤੋਂ ਬੜਾ ਇੰਪ੍ਰੈਸ ਹਾਂ ਕਿ ਜਿਸ ਦਿਨ ਪਹਿਲੇ ਦਿਨ ਬਿਲ ਦੀ ਬਲਾਜ਼ੀਓ ਜਦੋਂ ਡੈਮੋਕਰੇਟ ਦੀ ਪ੍ਰਾਇਮਰੀ ਸੀ ਉਹ ਗੁਰੂ ਘਰ ਆਏ ਉਹਨਾਂ ਨੂੰ ਕਿਹਾ ਵੀ ਸਾਡੇ ਕੋਲ ਅਜੇ ਟਾਈਮ ਨਹੀਂ ਤੁਸੀਂ ਆ ਜਾਓ ਅਜੇ ਸਾਡਾ ਕੀਰਤਨ ਚੱਲਦਾ ਅਸੀਂ ਵਿੱਚੋਂ ਬ੍ਰੇਕ ਨਹੀਂ ਕਰ ਸਕਦੇ ਉਹਨਾਂ ਅੱਧਾ ਘੰਟਾ ਥੱਲੇ ਬਹਿ ਕੇ ਲੰਗਰ 'ਚ ਲੰਗਰ ਛਕਿਆ ਉਦੋਂ ਮਗਰੋਂ ਆਏ ਫਿਰ ਉਹਨਾਂ ਨੂੰ ਇਹ ਕਿਹਾ ਵੀ ਇਹ ਸਾਡਾ ਗੁਰੂ ਆ ਗੁਰੂ ਗ੍ਰੰਥ ਸਾਹਿਬ ਅਸੀਂ ਇਹਨੂੰ ਸਿੱਖੋ ਮੰਨਦੇ ਹਾਂ ਅਸੀਂ ਤੁਹਾਨੂੰ ਆਪਣੀ ਤੁਸੀਂ ਬਲੈਸਿੰਗ ਇਹਨਾਂ ਕੋਲ ਮੰਗਣੀ ਆ ਅਸੀਂ ਸਿਰਫ ਤੁਹਾਨੂੰ ਵੋਟ ਐਂਡ ਸਪੋਰਟ ਦੇਣੀ ਆ ਅਤੇ ਇੰਨਾ ਨਾ ਭੁੱਲਿਓ ਵੀ ਜਦੋਂ ਤੁਸੀਂ ਜਿੱਤੋਗੇ ਕਿ ਨਹੀਂ ਵੀ ਸਾਡੀ ਇੱਕ ਤਾਂ ਸਿੱਖਾਂ ਦੀ ਪਰੇਡ ਵਾ ਉਹ ਤੋਂ ਬਾਅਦ ਉਹ ਕਹਿੰਦਾ ਯਾਰ ਤੁਸੀਂ ਮੈਂ ਪਰੇਡ 'ਤੇ ਤਾਂ ਪਹੁੰਚੂਗਾ ਪਰ ਮੈਨੂੰ ਅੱਗੋਂ ਪਿੱਛੋਂ ਵੀ ਆਉਣ ਦਿਓ ਮੈਂ ਕਿਹਾ ਉਹਨੂੰ ਕਿਹਾ 24 hours ਯੂ ਕੈਨ ਕਮ ਐਨੀ ਟਾਈਮ ਬਿਲਕੁਲ ਇਸ ਕਰਕੇ ਅਸੀਂ ਇਸ ਪੜਾਲ ਨੂੰ ਵੀ ਸਿਟੀ ਦੇ ਪੜਾਲ ਨੂੰ ਵੇਖੋ ਰੱਬ ਮੈਂ ਕਹਿੰਦਾ ਵੀ ਜਿੰਨੇ ਵੀ ਸਾਡੇ ਕਮਿਊਨਿਟੀ ਦੇ ਬੰਦੇ ਨੇ ਇਹਨਾਂ ਦੀਆਂ ਉਮਰਾਂ ਲੰਮੀਆਂ ਕਰੇ ਸਾਰੇ ਗੁਰਦੁਆਰਾ ਸਿੱਖਲ ਸਰਾਜ ਨੂੰ ਟ੍ਰਾਈ ਸਟੇਟ ਸਮਝਦੇ ਆ ਅਤੇ ਅਸੀਂ ਉਹਨਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜਿਹੜੇ ਉਪਰਾਲੇ ਆ ਜਿਹੜੇ ਸ਼ੁਰੂ ਹੋ ਰਹੇ ਨੇ ਕਿਉਂਕਿ ਇਸੇ ਤਰ੍ਹਾਂ ਜਿੱਦਾਂ ਹੁਣ ਰੇਸ ਸ਼ੁਰੂ ਹੋਈ ਆ ਟੂਰਨਾਮੈਂਟ 19-20 July ਨੂੰ ਹੋਣਾ ਇਹਦੇ ਨਾਲ ਹੀ ਅਸੀਂ ਨਾਲ ਦੇ ਘਰ ਖਰੀਦੇ ਨੇ ਉਹਦੇ ਵਿੱਚ ਜਿਹੜੀ ਸਾਡੇ ਬਜ਼ੁਰਗ ਜਿਹੜੇ ਨੇ ਉਹਨਾਂ ਨੂੰ ਬੜੀ ਪ੍ਰੋਬਲਮ ਆ ਅਸੀਂ ਉੱਥੇ ਕਮਿਊਨਿਟੀ ਸੈਂਟਰ ਬਣਾਉਣਾ ਚਾਹੁੰਦੇ ਹਾਂ ਕਿਉਂਕਿ ਅਸੀਂ ਮੇਅਰ ਦੇ ਦਫ਼ਤਰ 'ਚ ਵੀ ਗਏ ਹਾਂ ਸਾਨੂੰ ਪਤਾ ਵਾ ਵੀ ਉੱਥੋਂ ਦੀਆਂ ਕੀ ਰਿਕੁਆਇਰਮੈਂਟਾਂ ਨੇ ਨੋ ਪ੍ਰੋਬਲਮ ਐਕਚੁਅਲੀ ਕੰਗ ਜੀ ਤੁਸੀਂ ਇੱਕ ਬੜਾ ਵਧੀਆ ਹੋਰ ਸਵਾਲ ਮੇਰੇ ਦਿਮਾਗ ਵਿੱਚ ਆ ਗਿਆ ਗੱਲਬਾਤ ਕਰਦੇ ਕਰਦੇ ਅਸੀਂ ਯੰਗਸਟਰਸ ਦੀ ਤਾਂ ਗੱਲ ਕਰ ਰਹੇ ਹਾਂ ਜਿਹੜੀ ਇੱਕ ਹੋਰ ਵੀ ਜਿਹੜੀ ਕਮਿਊਨਿਟੀ ਦੀ ਸਾਡੀ ਪ੍ਰੋਬਲਮ ਹੈ ਜਿਹੜੇ ਸਾਡੇ ਬਜ਼ੁਰਗ ਇੱਥੇ ਆਉਂਦੇ ਨੇ ਪੰਜਾਬ ਤੋਂ ਇੱਥੇ ਆ ਕੇ ਵੱਸ ਜਾਂਦੇ ਨੇ ਕਈ ਵਾਰੀ ਉਹਨਾਂ ਨੂੰ ਬੜੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਕਈ ਵਾਰੀ ਉਹਨਾਂ ਨੂੰ ਪਰਿਵਾਰ ਦਾ ਸਾਥ ਨਹੀਂ ਮਿਲਦਾ ਅਸੀਂ ਵੇਖਦੇ ਹਾਂ ਕਈ ਵਾਰੀ ਗੁਰਦੁਆਰਾ ਸਾਹਿਬ ਦੇ ਬਾਹਰ ਵੀ ਕਈ ਬਜ਼ੁਰਗ ਬੈਠੇ ਹੁੰਦੇ ਨੇ ਸੋ ਉਹਨਾਂ ਦੇ ਲਈ ਵੀ ਕੁਝ ਕੀਤਾ ਜਾਂਦਾ ਹੈ ਕਿ ਹੁਣੇ ਤੁਸੀਂ ਕਹਿ ਰਹੇ ਸੀ ਕਮਿਊਨਿਟੀ ਸੈਂਟਰ ਉਹਨਾਂ ਦਾ ਜੀ ਬਿਲਕੁਲ ਪੂਰਾ ਇੰਤਜ਼ਾਮ ਕਰਤਾ ਹੋਰ 2 ਸਾਲਾਂ ਤੱਕ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ ਕਿਉਂਕਿ ਅਸੀਂ ਟੈਕਸ ਪੇਈ ਹਾਂ ਜੀ ਅਤੇ ਹਰ ਇੱਕ ਬੰਦਾ ਇੰਟਾਈਟਲ ਆ ਉਹਨਾਂ ਨੂੰ ਇੰਨਾ ਨੌਲੇਜ ਨਹੀਂ ਹੁੰਦਾ ਕਿ ਉਹ ਬੀਇੰਗ ਟੈਕਸ ਪੇਈ ਕਿਉਂਕਿ ਉਹਨਾਂ ਦਾ ਮੈਡੀਕੇਟ ਵੀ ਹੋਊ 5 ਸਾਲ ਦੇ ਉੱਤੇ ਉਹਨਾਂ ਦੀ ਪੈਨਸ਼ਨ ਵੀ ਹੋਊ ਉਹਨਾਂ ਨੂੰ ਜਿਹੜਾ ਸਾਡਾ ਕਮਿਊਨਿਟੀ ਸੈਂਟਰ ਹੋਏਗਾ ਕਿ ਨਹੀਂ ਉਹਦੇ 'ਚ ਹਮੇਸ਼ਾ ਡਾਕਟਰਾਂ ਦੀ ਟੀਮ ਹੋਊਗੀ ਉਹਦੇ ਵਿੱਚ ਉਹਨਾਂ ਦਾ ਰਹਿਣ ਦਾ ਇੰਤਜ਼ਾਮ ਹੋਏਗਾ ਜੇ ਦਿਨੇ ਉਹਨਾਂ ਨੇ ਆਪਣਾ ਉਹਨਾਂ ਦੇ ਇੱਕ ਥੱਲੇ ਜਿਹੜਾ ਵਾ ਕਾਨਫਰੰਸ ਰੂਮ ਹੋਊਗਾ ਆਪਣੇ ਘਰੋਂ ਜਿਹੜਾ ਬਜ਼ੁਰਗ ਘਰੇ ਬੈਠਾ ਟੀ ਵੀ ਵੇਂਦਾ ਉਹ ਕਿਸੇ ਬੰਦੇ ਨਹੀਂ ਜਾ ਸਕਦਾ ਜਦੋਂ ਉਹ ਆਏਗਾ ਉੱਥੇ ਉਹਦੇ ਵਾਸਤੇ ਇਹੋ
ਤੇ ਉਹਨੂੰ ਮਤਲਬ ਕਿ ਉਹਨਾਂ ਦੇ ਮੈਡੀਕਲ ਵਾਸਤੇ ਉਹ ਭਾਵੇਂ ਉੱਥੇ ਬੈਠੇ ਆਪਣੇ ਖੇਡਣ ਸੋ ਇਹ ਤਾਂ ਕੰਮ ਜੀ ਤੁਹਾਡਾ ਲੌਂਗ ਟਰਮ ਪ੍ਰੋਜੈਕਟ ਹੈਗਾ ਤੁਸੀਂ ਕਹਿ ਰਹੇ ਹੋ 2 ਕੁ ਸਾਲ ਬਹੁਤ ਆ ਨਹੀਂ 2 ਸਾਲ ਚ ਪੂਰਾ ਕਰ ਦੇਣਾ ਹਾਂ ਸੋ ਇਹਦੇ ਨਾਲ ਨਾ ਕੰਮ ਜੀ ਮੇਰੇ ਸਿਰਫ ਦਿਮਾਗ ਦੇ ਵਿੱਚ ਇੱਕ ਯੂ ਨੋ ਛੋਟੀ ਜੀ ਸੁਜੈਸ਼ਨ ਹੈਗੀ ਕਿਉਂਕਿ ਅਸੀਂ ਨੌਜਵਾਨ ਪੀੜ੍ਹੀ ਦੀ ਵੀ ਗੱਲ ਕਰ ਰਹੇ ਬਜ਼ੁਰਗਾਂ ਦੀ ਵੀ ਗੱਲ ਕਰ ਰਹੇ ਤੁਹਾਨੂੰ ਨਹੀਂ ਲੱਗਦਾ ਜਿੱਥੇ ਥੱਲੇ ਸਾਡਾ ਲੰਗਰ ਹਾਲ ਹੈ ਉੱਥੇ ਕੋਈ ਨਾ ਕੋਈ ਟੇਬਲ ਹੋਣਾ ਚਾਹੀਦਾ ਜਿਹੜੀ ਯੰਗਸਟਰਸ ਹੈ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਜਿਹੜੇ ਬਜ਼ੁਰਗ ਜਿਹੜੇ ਅੰਗਰੇਜ਼ੀ ਨਹੀਂ ਬੋਲਣਾ ਜਾਣਦੇ ਹੈ ਇੱਥੋਂ ਦੇ ਕਾਨੂੰਨ ਦੇ ਬਾਰੇ ਨਹੀਂ ਜਾਣਦੇ ਆਪਣੇ ਹੱਕਾਂ ਦੇ ਬਾਰੇ ਨਹੀਂ ਜਾਣਦੇ ਉਹਨਾਂ ਨੂੰ ਉੱਥੇ ਐਜੂਕੇਟ ਕਰਨਾ ਚਾਹੀਦਾ ਹੈ ਉਹਦੇ ਜੇ ਵੇਖੋ ਜੀ ਲੰਗਰ ਹਾਲ ਚ ਨਹੀਂ ਲੱਗ ਸਕਦਾ ਨਹੀਂ ਇੱਕ ਜਿਹੜਾ ਬਾਹਰ ਜਿੱਥੇ ਅਸੀਂ ਹਮੇਸ਼ਾ ਉਹਦੇ ਜਿਹੜਾ ਹੁਣ ਕ੍ਰੋਸਸ ਸਟ੍ਰੀਟ ਉੱਥੇ ਹਮੇਸ਼ਾ ਕੋਈ ਨਾ ਕੋਈ ਸਟਾਲਸ ਲੱਗੇ ਹੁੰਦੇ ਨੇ ਤੇ ਉਹਨਾਂ ਸਟਾਲਾਂ ਵਿੱਚੋਂ ਇੱਕ ਸਟਾਲ ਇਹ ਵੀ ਤਾਂ ਹੋ ਸਕਦਾ ਹੈ ਨਹੀਂ ਉਹ ਤੇ ਹੈ ਸਾਡੇ ਜਿਹਦਾ ਮਤਲਬ ਕਿ ਜਦੋਂ ਕੋਈ ਵੀ ਧਰਮ ਪ੍ਰਚਾਰ ਹੁੰਦਾ ਕੋਈ ਵੀ ਜਿਹੜਾ ਤੁਸੀਂ ਲੰਗਰ ਚ ਬਹਿ ਕੇ ਕਹਿੰਦੇ ਆ ਨਾ ਨਹੀਂ ਨਹੀਂ ਬਹਿ ਕੇ ਨਹੀਂ ਮੈਂ ਕਿਹਾ ਜਿਹੜੇ ਲੰਗਰ ਹਾਲ ਦੇ ਬਾਹਰ ਜਿਹੜਾ ਇੱਕ ਛੋਟਾ ਜਿਹਾ ਕਮਰਾ ਹੈਗਾ ਉਹ ਹਾਂ ਹਾਂ ਉਹ ਲੱਗਦੇ ਸਟਾਲ ਲੱਗਦੇ ਆ ਵੇਖੋ ਸਾਨੂੰ ਮੈਂ ਉੱਥੇ ਕਹਿ ਰਹੀ ਹਾਂ ਕਿ ਇਹੋ ਜਿਹਾ ਉੱਥੇ ਵੀ ਸਟਾਲ ਲਗਾਇਆ ਜਾ ਸਕਦਾ ਹੈ ਫਿਰ ਇਹ ਚ ਮੈਂ ਚੀਜ਼ ਇੱਕ ਦੱਸਣੀ ਚਾਹੁੰਦਾ ਹਾਂ ਹਾਂਜੀ ਜਿਸ ਤਰ੍ਹਾਂ ਕਿ ਸਾਡੀਆਂ ਇੱਥੇ ਟੀਚਰਸ ਨੇ ਉਹਨਾਂ ਨੇ ਇੱਕ ਆਪਣੀ ਸੰਸਥਾ ਬਣਾਈ ਆ ਉਹਨਾਂ ਦੀ ਮੈਨੂੰ ਕੱਲ੍ਹ ਵੀ ਕਾਲ ਆਈ ਸੀ ਉਹ ਐਜੂਕੇਸ਼ਨ ਬਾਰੇ ਉਹ ਕੱਲ੍ਹ ਆਪਣਾ ਉੱਥੇ ਟੇਬਲ ਲਾ ਰਹੇ ਨੇ ਜਿੱਥੇ ਤੁਸੀਂ ਕਹਿ ਰਹੇ ਜੇ ਉਹ ਜੋ ਜਦ ਅਸੀਂ ਪੌੜੀਆਂ ਤੋਂ ਥੱਲੇ ਉਤਰਦੇ ਆ ਇੱਕ ਜਿਹੜਾ ਥਾਂ ਰਾਈਟ ਉਹ ਕੱਲ੍ਹ ਨੂੰ ਟੇਬਲ ਲਾ ਰਹੇ ਨੇ ਸੰਡੇ ਨੂੰ ਉਹ ਉਸ ਦੇ ਬਾਰੇ ਜਾਣਕਾਰੀ ਦੇਣਾ ਚਾਹੁੰਦੇ ਪੇਰੈਂਟਸ ਨੂੰ ਪੰਜਾਬੀ ਟੈਸਟ ਜੋ ਕਿ ਪੰਜਾਬੀ ਲਾਗੂ ਹੋ ਚੁੱਕੀ ਆ ਉਸ ਦੇ ਬਾਰੇ ਵਿੱਚ ਉਹ ਜਾਣਕਾਰੀ ਦੇਣਾ ਚਾਹੁੰਦੇ ਆ ਤੁਹਾਡੀ ਗੱਲ ਬਿਲਕੁਲ ਠੀਕ ਆ ਕਿ ਸਾਨੂੰ ਆਪਣੇ ਜੋ ਜਿਨ੍ਹਾਂ ਨੂੰ ਇੰਗਲਿਸ਼ ਨਹੀਂ ਆਉਂਦੀ ਚਾਹੀਦੀ ਕਿਉਂਕਿ ਉਹਨਾਂ ਨੂੰ ਉਹਨਾਂ ਦੇ ਹੱਕਾਂ ਬਾਰੇ ਕਿਉਂਕਿ ਮੈਨੂੰ ਲੱਗਦਾ ਹੈ ਕਿ ਸਿੱਖ ਕਲਚਰਲ ਸੁਸਾਇਟੀ ਜੋ ਕਿ ਸਭ ਤੋਂ ਪੁਰਾਣੀ ਟ੍ਰਾਈ ਸਟੇਟ ਦੀ ਆਰਗੇਨਾਈਜੇਸ਼ਨ ਹੈ ਸਾਡਾ ਪੂਰਾ ਯੂ ਨੋ ਪੂਰਾ ਸਾਡਾ ਯੂ ਨੋ ਕਰਨਾ ਚਾਹੀਦਾ ਸਾਨੂੰ ਸਪੋਰਟ ਕਰਨਾ ਚਾਹੀਦਾ ਸਾਡੀ ਜ਼ਿੰਮੇਵਾਰੀ ਬਣਦੀ ਹੈ ਥੋੜੀ ਜ਼ਿੰਮੇਵਾਰੀ ਬਣਦੀ ਹੈ ਹਰ ਵੀਕ ਕੋਈ ਨਾ ਕੋਈ ਉੱਥੇ ਮੈਡੀਕਲ ਕੈਂਪ ਹੋ ਜਾਂ ਮੈਡੀਕਲ ਕੈਂਪ ਸੋ ਇਹ ਉਪਰਾਲਾ ਆਲਰੇਡੀ ਕੀਤਾ ਜਾ ਰਿਹਾ ਕੀਤਾ ਜਾ ਰਿਹਾ ਮੈਡੀਕਲ ਚੈੱਕ ਦਿੱਤਾ ਜਿੱਦਾਂ ਕੋਈ ਵਕੀਲ ਆਉਂਦਾ ਉਹ ਇੱਥੋਂ ਦੀ ਇਮੀਗ੍ਰੇਸ਼ਨ ਬਾਰੇ ਦੱਸਦਾ ਕੋਈ ਐਜੂਕੇਸ਼ਨ ਦੇ ਬਾਰੇ ਦੱਸਦਾ ਹਰ ਵੀਕ ਉੱਥੇ ਨਾ ਕੋਈ ਇਹੋ ਜਿਹਾ ਪ੍ਰੋਗਰਾਮ ਸਾਡੇ ਗੁਰਦੁਆਰੇ ਜਾਂ ਟੇਬਲ ਉਹ ਬਾਹਰਲੇ ਬੰਨੇ ਲੱਗੇ ਹੁੰਦੇ ਆ ਜਾਂ ਅੰਦਰਲੇ ਬੰਨੇ ਲੱਗਦੇ ਜਾਂ ਲੰਗਰ ਦੇ ਬਾਹਰਲੇ ਬੰਨੇ ਲੱਗਦੇ ਕਿਉਂਕਿ ਇੰਨੀ ਸੰਗਤ ਉੱਥੇ ਪਹੁੰਚਦੀ ਹੈ ਕਿਉਂਕਿ ਇੱਕ ਸਿਰਫ ਜ਼ਰੂਰ ਅਸੀਂ ਮੱਥਾ ਟੇਕਣ ਆਉਂਦੇ ਹਾਂ ਉੱਥੇ ਲੇਕਿਨ ਸਾਨੂੰ ਇਹ ਵੀ ਉਮੀਦ ਹੁੰਦੀ ਹੈ ਕਿ ਕੋਈ ਨਾ ਕੋਈ ਸਾਡੀ ਮਦਦ ਹੋਏਗੀ ਜਿਹੜੇ ਬਜ਼ੁਰਗ ਉੱਥੇ ਪਹੁੰਚਦੇ ਨੇ ਕਈ ਵਾਰੀ ਜਦ ਮੈਂ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਹੁੰਦੀ ਹੈ ਕਈ ਵਾਰੀ ਮੈਨੂੰ ਵੀ ਸਵਾਲ ਪੁੱਛੇ ਜਾਂਦੇ ਨੇ ਕਿ ਵੀ ਸਾਡੀ ਮਦਦ ਇਸ ਤਰ੍ਹਾਂ ਕੋਈ ਕਰ ਸਕਦਾ ਹੈ ਜਾਂ ਯੂ ਨੋ ਜੇਕਰ ਇੱਦਾਂ ਦਾ ਕੋਈ ਸਟਾਲ ਹੋਏਗਾ ਜਾਂ ਕਮਿਊਨਿਟੀ ਸੈਂਟਰ ਹੋਏਗੀ ਜਿਸ ਤਰ੍ਹਾਂ ਕੰਗ ਜੀ ਕਹਿ ਰਹੇ ਸੀ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ ਕਿ ਤੁਸੀਂ ਹਰ ਇੱਕ ਦੇ ਬਾਰੇ ਸੋਚ ਰਹੇ ਹੋ ਜਿਹੜੀ ਸਿੱਖ ਕਲਚਰ ਸੁਸਾਇਟੀ ਹੈ ਨਾ ਜੀ ਉਹ ਇਕੱਲੇ ਸਾਡੇ ਧਰਮ ਵਾਸਤੇ ਨਹੀਂ ਗਾ ਜਿਹੜਾ ਗੁਰਦੁਆਰਾ ਜੇ ਬਾਹਰੋਂ ਵੀ ਕੋਈ ਧਰਮ ਦਾ ਬੰਦਾ ਜਿਸ ਤਰ੍ਹਾਂ ਹੁਣੇ ਆ ਪਿਛਲੇ ਵੀਕ ਹੀ ਕੋਈ ਲੇਡੀਜ਼ ਆਈ ਉਹਦੇ ਹਸਬੈਂਡ ਦੀ ਡੈਥ ਹੋ ਗਈ ਸੀ ਕਿਸੇ ਨੇ ਉਹਦੇ ਸਿਰ ਚ ਮਾਰ ਕੇ ਉਹਨੂੰ ਮਾਰ ਦਿੱਤਾ ਤੇ ਉਹ ਆਏ ਵੀ ਕਹਿੰਦੇ ਸਿੱਖ ਧਰਮ ਦੇ ਵਿੱਚ ਨਹੀਂ ਅਸੀਂ ਹਿੰਦੂ ਧਰਮ ਦੇ ਵਿੱਚ ਹਾਂ ਸਾਨੂੰ ਮੇਰੀ ਹਸਬੈਂਡ ਦੇ ਮਤਲਬ ਸਾਰੇ ਪ੍ਰੋਗਰਾਮ ਕਰਨ ਵਾਸਤੇ ਪੈਸੇ ਚਾਹੀਦੇ ਹਨ ਅਸੀਂ ਸਭ ਤੋਂ ਪਹਿਲਾਂ ਉਹਨਾਂ ਨੂੰ ਗੁਰਦੁਆਰੇ 'ਚ ਪੈਸੇ ਇਕੱਠੇ ਕਰਾ ਕੇ ਦਿੱਤੇ ਨਾਲ ਹੀ ਸਭ ਤੋਂ ਪਹਿਲਾਂ ਜਦੋਂ ਆਏ ਉਹਨਾਂ ਨੂੰ ਕਿਹਾ ਵੀ ਲੰਗਰ ਛਕੋ ਕੋਈ ਘਾਬਣ ਦੀ ਜ਼ਰੂਰਤ ਨਹੀਂ ਚਾਹ ਪੀਓ ਬਿਲਕੁਲ ਚਲੋ ਜੀ ਅਸੀਂ ਹਮੇਸ਼ਾ ਵੇਖਦੇ ਹਾਂ ਸਿੱਖ ਕਲਚਰਲ ਸੁਸਾਇਟੀ ਦੇ ਜਿਹੜੇ ਬੂਹੇ ਨੇ ਹਰ ਮਜ਼ਹਬ ਦੇ ਲੋਕਾਂ ਦੇ ਲਈ ਖੁੱਲੇ ਹੁੰਦੇ ਅਸੀਂ ਅਕਸਰ ਵੇਖਦੇ ਹਾਂ ਕਿ ਕਈ ਉਪਰਾਲੇ ਕੀਤੇ ਜਾਂਦੇ ਨੇ ਇਹ ਖੁਸ਼ੀ ਵਾਲੀ ਗੱਲ ਆ ਮੈਂ ਕਹਿੰਦਾ ਵੀ ਜਿਹੜੀ ਸਾਡੀ ਨਵੀਂ ਜਨਰੇਸ਼ਨ ਹੈ ਨਾ ਇਹ ਜਿੰਨੇ ਲੜਕੇ ਲੜਕੀਆਂ ਡਾਕਟਰ ਬਣਦੇ ਆ ਨਾ ਮੈਂ ਸਮਝਦਾ ਵੀ ਗੁਰੂ ਦਾ ਆਸ਼ੀਰਵਾਦ ਲੈ ਕੇ ਜਾਂਦੇ ਆ ਇਹ ਸਾਡੇ ਕੋਲ ਸਗਾ ਇਹਨਾਂ ਦੀ ਲਾਈਨ ਲੱਗੀ ਆ ਵੀ ਅੰਕਲ ਜੀ ਵੀ ਅਸੀਂ ਆਪਣਾ ਟੇਬਲ ਲਾਉਣਾ ਵਾ ਮੈਂ ਡਾਕਟਰ ਹਾਂ ਮੈਂ ਆਹ ਚੀਜ਼ ਚੈੱਕ ਕਰਨੀ ਆਹ ਕਰਨੀ ਇਹ ਸਾਡੀ ਕਮਿਊਨਿਟੀ ਵਾਸਤੇ ਮੈਂ ਸਮਝਦਾ ਵੀ ਇਹ ਬਹੁਤ ਵਧੀਆ ਇੱਕ ਉਪਰਾਲਾ ਇਹਨਾਂ ਬੱਚਿਆਂ ਦਾ ਬਹੁਤਾ ਜ਼ਿਆਦਾ ਉਪਰਾਲਾ ਕਿਉਂਕਿ ਜਦੋਂ ਨਹੀਂ ਸੀਗੇ ਸਾਡੇ ਆਪਣੀ ਜਨਰੇਸ਼ਨ ਦੇ ਡਾਕਟਰ ਨਹੀਂ ਸੀਗੇ ਤੇ ਉਦੋਂ ਸਾਨੂੰ ਪ੍ਰੋਬਲਮ ਸੀ ਮੈਡੀਕਲ ਕੈਂਪ ਲਾਉਣ ਦੀ ਹੁਣ ਸਾਨੂੰ ਮੈਡੀਕਲ ਕੈਂਪ ਇਹਨਾਂ ਦੇ ਆਟੋਮੈਟਿਕਲੀ ਲੰਬੇ ਅਸੇ ਤੋਂ ਸਿੱਖ ਇੱਥੇ ਆ ਕੇ ਬੱਸੇ ਹੋਏ ਨੇ ਸੋ ਕੰਗ ਜੀ ਸਮਾਂ ਬਹੁਤ ਘੱਟ ਹੈ ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸਮੂਹ ਸੰਗਤਾਂ ਦੇ ਚਰਨਾਂ 'ਚ ਇਹੋ ਹੀ ਬੇਨਤੀ ਆ ਭਾਈ ਨਿਮਰਤਾ ਸਾਹਿਬ ਵੀ ਆਪਣੀ ਇਹ ਸਿੱਖ ਡੇ ਪਰੇਡ ਜਿਹੜੀ ਆ 26 ਅਪ੍ਰੈਲ ਦਿਨ ਸ਼ਨਿਚਰਵਾਰ ਦੀ ਆ ਹੁੰਮ ਹੁਮਾ ਕੇ ਉਸ ਪਰੇਡ ਦੇ ਵਿੱਚ ਪਹੁੰਚੋ ਭੈਣਾਂ ਨੂੰ ਬੇਨਤੀ ਆ ਵੀ ਆਪਣੇ ਕੇਸਰੀ ਦੁਪੱਟੇ ਲਓ ਅਤੇ ਵੀਰਾਂ ਨੂੰ ਆ ਵੀ ਆਪਣੀਆਂ ਕੇਸਰੀ ਦਸਤਾਰਾਂ ਸਜਾ ਕੇ ਆਓ ਬੱਚਿਆਂ ਨੂੰ ਆ ਜਿਹੜੇ ਹਜੇ ਨਹੀਂ ਆਪਣੇ ਦਸਤਾਰ ਸਜਾਉਂਦੇ ਉਹ ਕੇਸਰੀ ਰੰਗ ਦੇ ਪਟਕੇ ਬੰਨਣ ਤਾਂ ਕਿ ਅਸੀਂ ਆਪਣੇ ਇੱਕ ਵਿਸਾਖੀ ਜਿਹੜੀ ਆ ਇਹਦੀ ਪਰੇਡ ਦੇ ਵਿੱਚ ਖਾਲਸੇ ਦਾ ਦੱਸ ਸਕੀਏ ਇੱਕ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ ਵੀ ਸਵੇਰੇ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਦੇ ਵਿੱਚ ਵਿਸਾਖੀ ਦਾ ਸ਼ੁਭ ਦਿਹਾੜਾ ਅਤੇ ਅੰਮ੍ਰਿਤ ਸੰਚਾਰ ਹੋਣਾ ਸਮੂਹ ਮੇਰੇ ਵੀਰਾਂ ਨੂੰ ਭੈਣਾਂ ਨੂੰ ਬੇਨਤੀ ਆ ਵੀ ਜਿਹੜੇ ਹਜੇ ਇਸ ਜਹਾਜ਼ 'ਚ ਨਹੀਂ ਚੜ੍ਹੇ ਉਹ ਕੋਸ਼ਿਸ਼ ਕਰੋ ਕੱਲ੍ਹ ਨੂੰ ਆਪਣੇ ਗੁਰੂ ਘਰ ਆਓ ਜਿੰਨੇ ਵੀ ਵੱਧ ਤੋਂ ਵੱਧ ਵਾ ਕਿਉਂਕਿ ਹਰ ਮਹੀਨੇ ਹੁੰਦਾ ਪਰ ਇਹ ਵਿਸਾਖੀ ਦਾ ਜਿਹੜਾ ਸ਼ੁਭ ਦਿਹਾੜਾ ਅਤੇ ਇਸ ਦਿਨ 'ਤੇ ਖਾਲਸਾ ਪੰਥ ਜਿਹੜਾ ਉਹ ਸਾਜਿਆ
तुहाडे नाल आ, ये तुहाडी अपनी सोसाइटी आ, ट्राई स्टेट की सोसाइटी आ, तुसी बहुत सहयोग देंदे जो इस तरह ही वध तों वध जिहड़ा खालसे की जिहड़ी चढ़दी कला रहे। जी साढ़े को सिर्फ एक मिनट रह गया, जेकर तुसी कुछ सुनेहा देना चाहते हो। हाँ जी, मैं संगत नूं इह अपील करनी चाहुंदा ट्राई स्टेट दी नूं आउणा, ते सारे एरिए चों जिदां कैलिफोर्निया भी सारे स्टेटां च आउणे आ, पर मैं तिना चौं स्टेटा तो साडे सिंह ज्यादा आउंदे आ, मैं सारयां नूं कहिंदा होम होम आ के जिहड़े पिछली वार नहीं आए वह भी इस बार आओ, तो अपने जिस तरह के लाइनों के आपो अपने फ्लोट के पिछे लग के तुरो, ता कि साडा एक वधिया तरीका असीं सिटी नूं दस सकीए, वधिया तरीके नाल सिख जिहड़ा मतलब तो ਵਧੀਆ ਤਰੀਕੇ ਨਾਲ ਪ੍ਰੇਡ ਕੱਢਦੇ ਆ। ਜੀ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ। ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ, ਸਾਡੇ ਦਰਸ਼ਕਾਂ ਨੂੰ ਸਿੱਖ ਦੇ ਪ੍ਰੇਡ ਦੇ ਬਾਰੇ ਦੱਸਿਆ। ਸੋ ਦੋਸਤੋ, ਫਿਲਹਾਲ ਗੈਟ ਮੀਟ ਦੇ ਐਪੀਸੋਡ ਦੇ ਵਿੱਚ ਬਸ ਇੰਨਾ ਹੀ। ਤੁਸੀਂ ਸਾਰੇ ਜ਼ਰੂਰ ਹੁਮ ਹੁਮਾ ਕੇ ਸਿੱਖ ਦੇ ਪ੍ਰੇਡ ਦਾ ਹਿੱਸਾ ਬਣੋ, ਅਤੇ ਜਾਂਦੇ ਜਾਂਦੇ ਤੁਹਾਨੂੰ ਇੱਕ ਵਾਰੀ ਫਿਰ ਦੱਸ ਦਈਏ ਕਿ 27ਵੀਂ ਸਿੱਖ ਦੇ ਪ੍ਰੇਡ ਜੋ ਕਿ 26 ਅਪ੍ਰੈਲ ਨੂੰ ਕਰਵਾਈ ਜਾ ਰਹੀ ਹੈ, ਉਸ ਦਾ ਲਾਈਵ ਨਜ਼ਾਰਾ ਤੁਸੀਂ ਗੈਟ ਪੰਜਾਬੀ, ਇੱਕ ਓਂਕਾਰ, ਸੰਗਤ ਟੀਵੀ, ਸਾਧਨਾ ਟੀਵੀ, ਡੇ ਐਂਡ ਨਾਈਟ ਨਿਊਜ਼ ਅਤੇ ਟਾਈਮਸ ਨਾਉ ਤੇ ਵੇਖੋਗੇ। ਫਿਲਹਾਲ ਮੈਨੂੰ ਫੇਰੀ ਨੂੰ ਦਿਓ ਇਜਾਜ਼ਤ, ਮੁਲਾਕਾਤ ਫਿਰ ਹੋਵੇਗੀ, ਤਦ ਤੱਕ ਰਹੀ ਰੱਖੋ ਆਪਣਾ ਖਿਆਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।